बिस्मिल्लाह रहमान रहीम, अल्लाहुम्म सल्ली अला मुहम्मद व आले मुहम्मद व बारिक वसल्लम सल्लल्लाहु अलैहि वसल्लम। सीरत पंजाब दी ते पीएचडी पंजाबी स्टूडियो दे रलवे मंच तो मैं डॉक्टर जनफर बुखारी पंजाब पाकिस्तान। अज साडे नाल इक अजिही हस्ती मौजूद ने जिन्होंने पंजाबी आर्ट नूं पीसी ते अपना दिता। साडे नाल मौजूद ने बी एन शर्मा जी। बी एन शर्मा जी अदा करनी है, तुसी हैरान होगे मैं किदां दी गल कर रहा हूँ। एडे वड्डे कलाकार नूं, एडे वड्डे आर्टिस्ट नूं मैं कह रहा अदा करनी है, ये हकी गल कीती है मैं। क्यों जी? बी एन शर्मा जी अदाकारी दी यूनिवर्सिटी ने, बी एन शर्मा जी कोल लोग सिखदे ने, बी एन शर्मा जी दी वजह तों लखां करोड़ां पंजाबियां दे चेहरियां ते खुशी आउंदी है। उहनां दे जिहड़े अजकल दे आर्ट दे नमूने जो तुसी देखने आ, उस देखने आ कि उह कॉमेडी दे साइंसदान, कॉमेडी दे बहुत जबरदस्त साइंसदान। असीं तुहानूं जी आइआं नूं कहिंदे आ बी एन शर्मा जी। मेरे वालों सारे भैणां भरावां नूं हाथ जोड़ के सत श्री अकाल, आदाब। बजुर्गां नूं मेरे वालों मत्था टेकणा जी। और जो अल्फाज तुसीं मेरे बारे च बोले हैं ये बहुत ज्यादा है, मैं इन्हां नूं सांभ नहीं सकांगा। थोड़ा भी मैं बहुत बहुत शुक्रिया अदा करता है कि तुसी मौका दिता है मैनू थोड़े रूबरू होण दा, ते ओ लोकां दे रूबरू होण दा जिहड़े बेशक मेरे मां जाए नहीं है पर है मेरे भैण ते भरा। बहुत असीं जी आयां नूं कहिंदे आ जी, साडे लई तां बड़ी खुशी वाली गल है कि तुहाडे वर्गा महान आर्टिस्ट। ते इत्थे मैं शुक्रिया अदा करांगा जी सरदार सोही जी दा, बहुत बड़े आर्टिस्ट ने, उन्होंने इस मुलाकात का प्रबंध किया, उन्हों की बड़ी मेहरबानी है जी, बहुत शुक्रिया। अच्छा बी एन शर्मा जी, प्रोग्राम वाल वधने आ, तुहाडे फटके गुजरांवाले दे सन पिछू? नहीं जी, मेरे जो बुजुर्ग हैं, जो मेरे दादा जी वगैरह और मेरे फादर का जो जन्म है वो इत्थे ही पंजाब दे विच, रोपड़ है एक जगह, रोपड़ के नाल ही एक पिंड है परतगढ़, उत्थे दे जंपल है जी। साडा पिछोकड़ मेरा दादका जो है वो उत्थे दा है, पर मेरे फादर बड़े यंग एज विच दिल्ली चले गए सी। उत्थे एक डिपार्टमेंट है गवर्नमेंट ऑफ इंडिया दा, डायरेक्टर जनरल सप्लाई एंड डिस्पोजल, DGSND कहिंदे हन जी, उत्थे ओह जॉब करते सीगे। ते साडी मतलब जो भी परवरिश हुई है साडे परिवार दी, असीं चार भरा हैं, कोई मेरी भैण नहीं है, असीं चार भरा हैं, ओह चारों उत्थे ही जम्मे पले हैं। पर जिद्दां तुहानूं पता ही होएगा कि जिहड़ा वड्डा बच्चा हुंदा है ओह अपने नानके घर जम्मदा है, साडे इदां दा शायद तुहाडे भी रिवाज होवे। ते मैं अपने नानके जम्मिया है जी, ओह नानके मेरा जिहड़ा घर है ਉਹ ਵੀ ਇੱਥੇ ਪੰਜਾਬ ਦੇ ਕੋਲ ਹੀ ਅਨੰਦਪੁਰ ਸਾਹਿਬ ਡਿਸਟ੍ਰਿਕਟ ਦੇ ਵਿੱਚ ਹੈ। ਬਹੁਤ ਵਧੀਆ ਜਾਣਕਾਰੀ ਮਿਲੀ ਸਾਨੂੰ ਅੱਜ। ਤੇ ਬੀ ਐਨ ਸ਼ਰਮਾ ਜੀ, ਤੁਸੀਂ ਆਪਣਾ ਜਿਹੜਾ ਇਹ ਆਰਟ ਦਾ ਸਫ਼ਰ ਹੈ ਇਹ ਕਦੋਂ ਸ਼ੁਰੂ ਕੀਤਾ, ਤੁਹਾਨੂੰ ਦਿਲਚਸਪੀ ਕਦੋਂ ਲੱਗੀ ਹੈ? ਦੇਖੋ ਮੈਨੂੰ ਜਦੋਂ ਸੋਝੀ ਆਈ ਉਦੋਂ ਮੈਨੂੰ ਪਤਾ ਲੱਗਿਆ ਕਿ ਮੈਂ मतलब ये आर्ट का काम कर रहे हैं, पर कदों तो कर रहे हैं इहदी मैनूं सोच ही नहीं है। मेरी मदर दसदी है कि जदों मैं चौथी जमात विच सीगा ते स्कूल दे विच एक मैं नाटक कीता सीगा लव कुश, ये तुसी शायद हिस्ट्री जानदे हो, श्री रामचंद्र जी दी जिहड़ी वाइफ सीगी सीता जी उहनां दे बेटे सीगे लव ते कुश, ਉਹਨਾਂ ਦੇ ਉੱਤੇ ਸਕੂਲ ਦੇ ਵਿੱਚ ਇੱਕ ਨਾਟਕ ਹੋਇਆ ਤੇ ਉਹ ਨਾਟਕ ਦੇ ਬਾਅਦ ਮੇਰੇ ਹੈਡ ਮਾਸਟਰ ਸਾਹਿਬ ਨੇ ਮੈਨੂੰ ਇੱਕ ਪਿੱਤਲ ਦਾ ਗਿਲਾਸ ਇਨਾਮ ਦੇ ਵਿੱਚ ਦਿੱਤਾ। ਉਹ ਬੜੀ ਪਿੱਤਲ ਦਾ ਗਿਲਾਸ, ਬੂਟੀਆਂ ਉਹਦੇ ਤੇ ਬੜੇ ਫੁੱਲ ਜੇ ਬਣੇ ਹੋਏ ਸੀਗੇ, ਉਹ ਮੈਂ ਲਿਆ ਕੇ ਆਪਣੀ ਮਦਰ ਨੂੰ ਦਿੱਤਾ ਤੇ ਮਦਰ ਨੇ ਬਹੁਤ ਸਾਂਭ ਕੇ ਆਪਣੇ ਸੰਦੂਕ 'ਚ ਰੱਖ ਲਿਆ। ਮੈਨੂੰ ਲੱਗਿਆ ਮੈਂ ਕੋਈ ਬਹੁਤ ਕੀਮਤੀ ਚੀਜ਼ ਲੈ ਕੇ ਆਇਆ ਸਕੂਲੋਂ,
तो शायद इस करके मेरा फिर रुझान इधर नू हो गया होगा, मैनू पता नहीं है जी। अच्छा तुसी कॉमेडी तो पहले नेगेटिव रोल भी करते रहे तुसी, ते कितना कॉमेडी वाले तुसी फिर पढ़ते नेगेटिव रोल ते कॉमेडी बिल्कुल तो अलग अलग है। अरे देखो गल इस तरह है जी, मैनू लगता है कि मैं कुछ भी अपने आप नहीं किया, जो कुछ भी होया है वह अल्लाह ताला ने, मेरे रब ने, गुरु महाराज ने अपने आप ही मेरी बांह पकड़ के या मेरी उंगली पकड़ के मैनू उस राह के उत्ते तोरिया। मैं जदों 8वीं क्लास च सीगा, 8वीं 9वीं की क्लास विच सीगा, उदों मैनू दिल्ली ही ड्रामिया विच एक असी नाटक किया सीगा हाजी पीर की मजार, उदे विच मैनू गोल्ड मैडल मिलिया 8वीं च ही पढ़ते हो। उस तो बाद की होया कि मेरे होर भी जदों स्कूल दे विच नाटक होण लगे तो मैं उदे च पार्टिसिपेट करता सीगा, तो फादर साहब नू यह अच्छा नहीं लगता सीगा, वो नहीं चाहते सीगे कि मैं ये मरासपुणा करा, वो मैनू कहिंदे सी ये साडा किता नहीं है बेटा, तू टाइम वेस्ट ना कर, जे तू मन परचाना है तो गाना वगैरह और ये म्यूजिक वगैरह और ये डांस ड्रामा इदे विच ना जाके कोई खेड खेड क्रिकेट हॉकी कुछ ऐसा, पर मेरा बाकी दी खेडां विच इन्ना रुझान नहीं सीगा। और फिर यही जड़ा कशमकश सीगी मेरे फादर दे नाल, इन्हें मैनू दिल्ली छड्डन वास्ते मजबूर किया। मैं बीएससी कर रहा सीगा दिल्ली दे विच, ते मैं फिर इत्थे चंडीगढ़ आ गया, मेरे मामा जी इत्थे जॉब करते सीगे CSIO च, सेंट्रल साइंटिफिक इंस्ट्रूमेंट ऑर्गेनाइजेशन च, वह बहुत वड्डे अहुदे ते सीगे, ते मैं उन्हां कोल आ गया ते कह दिता कि मेरा फादर साहब नाल तालमेल नहीं बैठ रहा, तो मैं हुण इत्थे ही पढ़ांगा थोड़े कोल। पढ़न वास्ते मैनू ऐदा करना पिया कि नाल जॉब करनी पई, कुदरती पुलिस दे विच जॉब निकली हुई सी, मैं अप्लाई किया तो मैनू वायरलैस ऑपरेटर की जॉब मिल गई पुलिस दे विच। ये मेरे मामा जी की वजह तो ये सारी खोजबीन हो सकी। जदों पुलिस दे विच जॉब मिल गई तो फिर मैं अपने आला अफसरां नू रिक्वेस्ट करके अपनी ड्यूटी वर्दी तो मुक्त करवा ली, CID च बदली करवा ली, और मैनू हुण वर्दी नहीं पानी पैंदी सीगी, और मैं शाम दा इवनिंग कॉलेज ज्वाइन कर सकदा सीगा। मैं इवनिंग कॉलेज ज्वाइन किया जी, उत्थे मैनू इहा जिहा माहौल मिलिया जिहदे नाल मेरा जिहड़ा सुत्ता पिया कलाकार सीगा उन्हों हरकत मिली, वह जाग गया। मैं उत्थे 3 साल पढ़ते हुए यूनिवर्सिटी दे विच कोई 20-22 बेस्ट एक्टिंग अवार्ड जीते जी, और जदों मैनू पहली बार कोई प्रोफेशनल थिएटर दे विच कम करन दा मौका मिलिया तो उहदे विच रोल मैनू नैगेटिव मिलिया, एक कातल दा रोल मिलिया। एक नाटक असीं कीता उहदा नाम सीगा राम श्याम जदू, उहदे विच श्याम जो करैक्टर सीगा वह कातिल सीगा, खूनी सीगा, वह यही मैं नाटक कीता तो उहदी एप्रीसीएशन वगैरह हुई। फिर मैं कुदरती अपने आप नू बदमाश ही समझण लग गया कि भी मैं जिहा जिहा किरदार करदा है इहा जिहा ही मैं अपना रूप भी रखा, और रब दी इहा जिहा भाणा वरत्या कि थिएटर करते हुए बहुत एक्सपीरियंस मिलिया, बहुत वड़े वड़े डायरेक्टर्स नाल जड़े ट्रेंड सीगे, नेशनल स्कूल ऑफ ड्रामा तो जो ट्रेंड सीगे, जिथों नसीरुद्दीन शाह ओमपुरी वर्गे वड़े कलाकार जिथों पढ़े हैं उत्थों तो जड़े डायरेक्टर बन के आए उन्हां नाल कम करन दा मौका मिलिया, और वो कम करते करते ही मैनू टेलीविजन च कम मिलिया।
ਤੇ ਟੈਲੀਵਿਜ਼ਨ 'ਚ ਜਿਹੜਾ ਮੈਨੂੰ ਪਹਿਲਾ ਨਾਟਕ ਮਿਲਿਆ ਉਹ ਮਿਲਿਆ ਸਾਦਤ ਹਸਨ ਮਾਂਟੋ ਦੀ ਕਹਾਣੀ ਤੇ ਜੇਬ ਕਤਰੇ। ਉਹਦੇ ਵਿੱਚ ਵੀ ਜੇਬ ਕਤਰੇ ਦਾ ਰੋਲ ਮੈਨੂੰ ਮਿਲਿਆ ਜੋ ਨੈਗੇਟਿਵ ਸੀਗਾ। ਤੇ ਇਸ ਤਰ੍ਹਾਂ ਮੈਨੂੰ ਲੱਗਣ ਲੱਗ ਗਿਆ ਕਿ ਮੇਰੀ ਜੋ ਸ਼ਕਲ ਹੈ ਬਦਮਾਸ਼ਾਂ ਵਰਗੀ ਹੈ ਤੇ ਇਸ ਤਰ੍ਹਾਂ ਦੇ ਹੀ ਮੈਨੂੰ ਰੋਲ ਮਿਲਣਗੇ। ਤੇ ਮੈਂ ਉਸ ਤਰ੍ਹਾਂ ਹੀ ਬਟਨ ਬੁਟਨ ਖੋਲ ਕੇ ਔਰ ਬੜਾ ਕਿਸੇ ਨਾਲ ਗੱਲ ਵੀ ਕਰਨੀ ਤੇ ਉਸੀ ਤਰ੍ਹਾਂ ਉਸੀ ਅੰਦਾਜ਼ ਚ ਜਿੱਦਾਂ ਬਦਮਾਸ਼ ਕਰਦੇ ਹੈ ਉਦਾਂ ਹੀ ਕਰਦਾ ਸੀਗਾ। ਤੇ ਫਿਰ ਮੈਨੂੰ ਦੂਰਦਰਸ਼ਨ ਤੇ ਕੰਮ ਕਰਦੇ ਕਰਦੇ 1989-90 ਦੇ ਵਿੱਚ ਇੱਕ ਫਿਲਮ ਆਫਰ ਹੋਈ ਜਿਹਦਾ ਨਾਂ ਹੈ ਵਿਸਾਖੀ। ਉਹਦੇ ਵਿੱਚ ਵੀ ਮੈਨੂੰ ਨੈਗੇਟਿਵ ਰੋਲ ਮਿਲਿਆ। ਜੋ ਪਹਿਲੀ ਫਿਲਮ ਮਿਲੀ ਉਹਦੇ ਵਿੱਚ ਮੇਰੇ ਕੈਰੈਕਟਰ ਦਾ ਨਾਮ ਸੀਗਾ ਧੂਸ਼। ਉਹ ਬਲੈਕੀਆ ਹੁੰਦਾ ਹੈ, ਸ਼ਰਾਬ ਅਫੀਮ ਯੇ ਵੋ ਇਸ ਤਰ੍ਹਾਂ ਦੇ ਕੰਮ ਕਰਦਾ ਹੈ। ਹੰਸ ਰਾਜ ਹੰਸ ਜੀ ਜੋ ਸਿੰਗਰ ਹੈ ਸਾਡੇ ਉਹ ਵੀ ਉਹਦੇ ਵਿੱਚ ਕੰਮ ਕਰ ਰਹੇ ਸੀਗੇ। ਸਰਦੂਰ ਸਿਕੰਦਰ ਜੋ ਮਹਿਰੂਮ ਜਿਹੜੇ ਬੜੇ ਵਧੀਆ ਕਲਾਕਾਰ ਉਹ ਵੀ ਉਹਦੇ ਵਿੱਚ ਕੰਮ ਕਰ ਰਹੇ ਸੀਗੇ। ਉਹਨਾਂ ਦੀ ਵਾਈਫ ਵੀ ਨੂਰੀ ਜੀ ਉਹ ਵੀ ਕੰਮ ਕਰ ਰਹੇ ਸੀਗੇ। ਬੜੇ ਅੱਛੇ ਅੱਛੇ ਅਦਾਕਾਰ ਉਹਦੇ ਵਿੱਚ ਕੰਮ ਕਰ ਰਹੇ ਸੀਗੇ। ਤੇ ਮੈਨੂੰ ਕੰਮ ਉਹਦੇ ਵਿੱਚ ਵਿਲਨ ਦਾ ਮਿਲਿਆ। ਫਿਰ ਕੰਟੀਨਿਊਸਲੀ ਤਕਰੀਬਨ 42 ਫਿਲਮਾਂ ਮੈਂ ਨੈਗੇਟਿਵ ਰੋਲ ਚ ਕੀਤੀਆਂ ਔਰ ਮੈਂ ਇੰਜੋਏ ਕਰ ਰਿਹਾ ਸੀਗਾ ਉਹਨ ਰੋਲਸ ਨੂੰ। ਕਿਉਂਕਿ ਜਦੋਂ ਮਤਲਬ ਜਿੱਦਾਂ ਮੈਂ ਜੋਬ ਕਰਨ ਜਾਂਦਾ ਸੀਗਾ ਸੈਕਟੇਰੀਏਟ, ਉੱਥੇ ਹਜ਼ਾਰਾਂ ਬੰਦੇ ਕੰਮ ਕਰਦੇ ਹੈ। ਜਦੋਂ ਕੁੜੀਆਂ ਜਾਂ ਲੇਡੀਜ਼ ਵਗੈਰਾ ਆਉਣ ਔਰ ਮੈਨੂੰ ਦੇਖ ਕੇ ਉਹ ਇੱਕ ਸਾਈਡ ਹੋ ਜਾਣ, ਮੈਨੂੰ ਖੁਸ਼ੀ ਹੁੰਦੀ ਸੀ ਕਿ ਮੇਰੇ ਤੋਂ ਡਰ ਗਈਆਂ। ਤੇ ਮੁਹੱਲੇ ਵਿੱਚ ਵੀ ਜਿੱਥੇ ਮੈਂ ਚੰਡੀਗੜ੍ਹ ਰਹਿੰਦਾ ਸੀਗਾ ਉੱਥੇ ਵੀ ਮਤਲਬ ਮੈਂ ਮਾਰਕੀਟ 'ਚ ਜਾਵਾਂ ਤੇ ਜੇ ਮੇਰੇ ਤੋਂ ਲੋਕ ਥੋੜਾ ਖੌਫ ਖਾਂਦੇ ਸੀ ਤੇ ਮੈਨੂੰ ਚੰਗਾ ਲੱਗਦਾ ਸੀਗਾ। ਫਿਰ ਹੁਣ ਇੱਥੇ 2006 ਦੇ ਕਰੀਬ 6 or 8 ਦੇ ਵਿੱਚ ਪਹਿਲੀ ਫਿਲਮ ਮਿਲੀ ਮੈਨੂੰ ਜਿਹਨੇ ਮੇਰਾ ਦਿਲ ਲੁੱਟਿਆ। ਉਹਦੇ ਵਿੱਚ ਕਾਮੇਡੀ ਰੋਲ ਸੀਗਾ, ਕਾਮੇਡੀ ਪਲੱਸ ਨੈਗੇਟਿਵ ਸੀਗਾ ਵੀ ਬੰਦਾ ਜਿਹੜਾ ਹੈ ਉਹ ਪ੍ਰੋਪਰਟੀ ਡੀਲਰ ਹੈ, ਹੇਰਾ ਫੇਰੀ ਕਰਦਾ ਹੈ, ਪਰ ਉਹਦੀ ਹਰਕਤਾਂ ਔਰ ਉਹਦੀ ਗੱਲਬਾਤ ਤੋਂ ਕਾਮੇਡੀ ਨਿਕਲਦੀ ਹੈ। ਮਤਲਬ ਇੱਕ ਭਰਾ ਕਹਿੰਦਾ ਇਹ ਗੱਲ ਮੇਰੀ ਦੂਸਰੇ ਭਰਾ ਨੂੰ ਤੂੰ ਦੱਸੀ ਨਾ, ਔਰ ਮੈਂ ਉੱਥੇ ਜਾ ਕੇ ਕਹਿ ਦਿੰਦਾ ਦੱਸ ਦਿੰਦਾ ਹੈ, ਔਰ ਜਦੋਂ ਉਹ ਕਹਿੰਦਾ ਮੇਰੀ ਗੱਲ ਨਾ ਉੱਧਰ ਦੱਸੀ ਤਾਂ ਉਹਨਾਂ ਨੂੰ ਵੀ ਮੈਂ ਐਸ਼ੋਰੈਂਸ ਦਿੰਦਾ ਕਿ ਨਹੀਂ ਦੱਸਾਂਗਾ ਔਰ ਫਿਰ ਦੱਸ ਦਿੰਦਾ। ਤੇ ਨੈਗੇਟਿਵ ਇਹ ਸੀਗਾ ਕੰਮ, ਮਤਲਬ ਜੋ ਮੈਂ ਕਰ ਰਿਹਾ ਉਹ ਨੈਗੇਟਿਵ ਸੀਗਾ, ਪਰ ਉਹਦਾ ਜਿਹੜਾ ਇੰਪੈਕਟ ਆਡੀਅੰਸ ਤੇ ਉਹ ਕੌਮਿਕ ਪੈ ਰਿਹਾ ਸੀਗਾ। ਉਹ ਤੋਂ ਬਾਅਦ ਫਿਰ ਕਾਮੇਡੀ ਫਿਲਮਾਂ ਦਾ ਸ਼ੁਰੂਆਤ ਹੋ ਗਈ। ਬਹੁਤ ਜ਼ਬਰਦਸਤ ਜੀ, ਬਹੁਤ ਅੱਛਾ ਲੱਗਾ ਇਹ ਜਾਣ ਕੇ ਕਿਸ ਤਰ੍ਹਾਂ ਤੁਸੀਂ ਨੈਗੇਟਿਵ ਰੋਲ ਤੋਂ ਸ਼ੁਰੂਆਤ ਕੀਤੀਆਂ ਤੇ ਆਪਣੇ ਕੈਰੀਅਰ ਦਾ ਮੁੱਢ ਬਣਿਆ ਤੇ ਤੁਸੀਂ ਕਾਮੇਡੀ ਵੱਲ ਆਏ। ਤੇ ਅੱਛਾ ਇਹ ਤੂੰ ਇੱਕ ਚੀਜ਼ ਇਹਨਾਂ ਜਾ ਰਹੀ ਸੀ ਕਿ ਕੁਛ ਲੋਕ ਜਿਹੜੇ ਨੇ ਉਹ ਕਹਿੰਦੇ ਨੇ ਕਾਮੇਡੀ ਕਾਮੇਡੀਅਨ ਜਿਹੜੇ ਨੇ ਉਹ ਕਾਮੇਡੀ ਕਰਦੇ ਨੇ ਤਾਂ ਉਹਨਾਂ ਨੂੰ ਜੇਕਰ ਸਿਰਫ ਟੈਗ ਲੱਗ ਜਾਵੇ ਤਾਂ ਪੁੱਛਾ ਨਹੀਂ ਸਮਝਦੇ। ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਹੈ ਜਦੋਂ ਮਤਲਬ ਤੁਸੀਂ ਆਪਣਾ ਕੈਰੀਅਰ ਦੇਖਦੇ ਹੋ? ਨਹੀਂ ਦੇਖੋ, ਕਿਸੇ ਵੀ ਚੀਜ਼ ਦਾ ਕਲਾਕਾਰ ਦੇ ਉੱਤੇ ਟੈਗ ਨਹੀਂ ਲੱਗਣਾ ਚਾਹੀਦਾ, ਚਾਹੇ ਉਹ ਨੈਗੇਟਿਵ ਰੋਲ ਕਰੇ ਚਾਹੇ ਪੋਜ਼ਿਟਿਵ ਕਰੇ ਔਰ ਜਾਂ ਕਾਮੇਡੀ ਦਾ ਕਰੇ। ਹੁਣ ਵੀ ਜਦੋਂ ਕੋਈ ਇੰਟਰੋਡਿਊਸ ਕਰਦਾ ਹੈ ਕਿ ਜੀ ਤੁਹਾਡੇ ਢਿੱਡਾਂ ਚ ਪੀੜ ਪਾਉਣ ਵਾਲੇ ਹਾਸਿਆਂ ਦੇ ਯੇ ਵੋ ਬੀ ਐਨ ਸ਼ਰਮਾ ਆ ਰਹੇ ਹੈ, ਕਾਮੇਡੀਅਨ ਆ ਰਹੇ ਹੈ, ਤੇ ਮੈਨੂੰ ਥੋੜਾ ਜਿਹਾ ਇਹ ਮਹਿਸੂਸ ਹੁੰਦਾ ਹੈ। ਮੈਂ ਕਈ ਵਾਰ ਆਪਣੇ ਪੱਤਰਕਾਰ ਭਰਾਵਾਂ ਨੂੰ ਕਿਹਾ ਵੀ ਹੈ ਕਿ ਵੀ ਕਾਮੇਡੀਅਨ ਨਾ ਕਿਹਾ ਕਰੋ, ਮੈਂ ਤਾਂ ਸਿਰਫ ਪਰਫਾਰਮਰ ਹੈ, ਜੋ ਵੀ ਮੈਨੂੰ ਰੋਲ ਮਿਲਦਾ ਹੈ ਉਹ ਮੈਂ ਕਰਦਾ ਹੈ। ਔਰ ਇਸੀ ਕਾਮੇਡੀ ਦੇ ਦੌਰ ਦੇ ਵਿੱਚ ਬੁਖਾਰੀ ਸਾਹਿਬ ਮੈਂ ਅਰਜ਼ ਕਰਾਂ ਕਿ ਮੈਨੂੰ 5 ਬੈਸਟ ਐਕਟਿੰਗ ਅਵਾਰਡ ਮਿਲੇ ਹੈ ਜੋ PTC ਦਿੰਦਾ ਹੈ। PTC ਜੋ ਚੈਨਲ ਹੈ ਇਹ ਅਵਾਰਡ ਫੰਕਸ਼ਨ ਕਰਦਾ ਹੈ, ਇਹਦੇ ਵਿੱਚ ਲਗਾਤਾਰ 5 ਮੈਨੂੰ ਬੈਸਟ ਐਕਟਿੰਗ ਅਵਾਰਡ ਮਿਲੇ, ਜਿਹਨਾਂ ਵਿੱਚ 2 ਕਾਮੇਡੀ ਦੇ ਨਹੀਂ ਹੈ,
तीन कॉमेडी दे हैं, दो मैनु सीरियस रोल दे। एक फिल्म सी गई अर्जुन, उदे विच मिले मैनु बेस्ट सपोर्टिंग एक्टर दा, और दूसरी फिल्म सी गई जज सिंह LLB, इदे विच बेस्ट मैनु इदे विच एक्टिंग दा जो अवार्ड मिले, इदे विच भी मेरी कॉमेडी नहीं सी गई। दौर इस वेले कॉमेडी दा चल रहा है, लोकां दे विच टेंशन है, फिल्मा आले जेड़े प्रोड्यूसर है वो चाहते है कि हल्की फुल्की फिल्म बनाइए जिदे नाल उन्हां दा जो लग्या हुआ सरमाया है वो मुड़ जाए, तो इस करके वो हल्की फुल्की कॉमेडी फिल्म बनाते हैं। तो मैं कभी भी कॉमेडी नहीं करता है, मैं सिर्फ जो मैं रोल मिलता है, जो मैं किरदार करने वास्ते मिलता है, मैं उन्हों करता है, तो लभण की कोशिश करता है कि जे इहदे विच किते ह्यूमरस है, कुछ ह्यूमर है किते, तो मैं जाया ना जान दवा वो लोगों के सामने आ जाए। क्या बात है जी, अच्छे साढ़े मौजूद ने जी बहुत खूबसूरत आर्टिस्ट पंजाबियों के दिलों की धड़कन बीएन शर्मा जी साढ़े मौजूद ने, साढ़े बड़े चंगे भाग रहे, उन्होंने साढ़े वेड़े पैर पाया। बीएन शर्मा जी तुम क्योंकि आर्ट न बहुत करीब तो देख रहे हो, हंडा रहे हो, किरदारा हंडा रहे हो, ये जो करैक्टर होते हैं मतलब वो बार बार रिहर्सल की जाती है, कॉमेडी सीन की बार बार रिहर्सल करने कहा जाता है कि बल्कि तुम कहते हो कि मैकेनिकल हो जाता है, ये की वजह है इसकी? जो फील वो चाहता है, उस सीन का जो मूड वो चाहता है वो मिल रहे हैं, मिल रहे हैं तो वो कहता टेक करते हैं। और रिहर्सल करने की होंगे है ज्यादा जे आप बार बार करते हैं उदे नाल की होंगे है कि आपनू पता लग जाता है कि इस पर्टिकुलर वर्ड दे उत्ते या इस गल दे उत्ते मेरे जिहड़े इस वेले नाल दे बंदे है हसे सीगे, तो जदों दोबारा करांगा तो मैं उत्ते जोर पावांगा कि उसी गल ते फिर हसन, उसी नुक्ते ते ओ हसन। ते ए जिहड़ा सोच के करना है ए मकैनिकल हो जांदा है, जदों आपां किसी गल नूं सोच के करदे कि मैं यही करनी है, ऐदां ही करना है, ऐदां ही हाथ हिलाना है, इस तरह दे ही एक्सप्रेशन देने है, तद ओह उस चीज नूं मकैनिकल कहिंदे, मशीनी जी, दिमाग दे विच हाँ जिहड़ा नैचुरल है वो जिदा एक बारी निकल गया। हुण गल करदे होए मैं सोचा नहीं होया सीगा कि तुसी की गल करोगे, मैं किस तरह गल दा जवाब दांगा, कि जो कुछ भी गल हो रही है नैचुरल हो रही है। जे मैं रट के और सोच के कि इदा इंप्रेशन पाण वास्ते मैं यह गल्लां करांगा, फिर वो मकैनिकल है, मशीन नहीं है। बहुत सोहणे ढंग नाल जी तुसां ने गल दसी सानू, ਸਾਨੂੰ ਇਸ ਗੱਲ 'ਤੇ ਰੋਸ਼ਨੀ ਪਈ। ਅੱਛਾ ਇਹ ਬੀਐਨ ਸ਼ਰਮਾ ਜੀ, ਛਾੜ ਤੋਂ ਪਹਿਲਾਂ ਅਤੇ ਛਾੜ ਤੋਂ ਬਾਅਦ ਦਾ ਜਿਹੜਾ ਸਫ਼ਰ ਹੁੰਦਾ ਹੈ ਇਹ ਕਿਸ ਤਰ੍ਹਾਂ ਦਾ ਹੁੰਦਾ ਹੈ? ਮੈਂ ਗੱਲ ਨਹੀਂ ਸਮਝਿਆ ਜੀ, ਕੀ ਕਹਿਣਾ ਚਾਹ ਰਹੇ? ਛਾੜ ਤੋਂ ਪਹਿਲਾਂ ਅਤੇ ਛਾੜ ਤੋਂ ਬਾਅਦ ਤੱਕ ਦਾ ਸਫ਼ਰ ਕੀ ਹੁੰਦਾ ਹੈ, ਮਤਲਬ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਹੈ ਸੈੱਟ ਦੇ ਉੱਤੇ, ਕਿਵੇਂ ਮਤਲਬ ਨਾਲ ਦੇ ਜਿਹੜੇ ਸਾਥੀ ਹੁੰਦੇ ਨੇ ਉਹ ਕੀ ਕਰ ਰਹੇ ਹੁੰਦੇ ਨੇ, ਤੁਸੀਂ ਕਿਸ ਤਰੀਕੇ ਤਿਆਰੀ ਕਰਦੇ? ਮੈਨੂੰ ਹੋਰ ਹਾਂਜੀ, ਮੈਂ ਡਾਕਟਰ ਸਾਹਿਬ ਮੈਂ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸ ਸਕਦਾ, ਬਾਕੀ ਦਾ ਨਹੀਂ ਮੈਨੂੰ ਪਤਾ। ਮੈਂ ਬਹੁਤ ਡਰਿਆ ਹੁੰਦਾ, ਮੈਂ ਬਹੁਤ ਡਰਿਆ ਹੁੰਦਾ ਹਾਂ, ਖਾਸ ਤੌਰ ਤੇ ਜਿਹੜੇ ਨਵੇਂ ਡਾਇਰੈਕਟਰ ਹੋਣ, ਨਵੀਂ ਟੀਮ ਹੋਵੇ ਜਾਂ ਨਵੀਂ ਨਾ ਵੀ ਹੋਣ, ਜਿਹੜੇ ਲੋਕਾਂ ਨਾਲ ਮੈਂ ਪੰਜ ਪੰਜ ਦਸ ਦਸ ਫਿਲਮਾਂ ਕਰ ਚੁੱਕਾ ਹਾਂ, ਉਹਨਾਂ ਨਾਲ ਵੀ ਜਦੋਂ ਪਹਿਲੀ ਵਾਰ ਕੋਈ ਕਰੈਕਟਰ ਨੂੰ ਕਰਨ ਲੱਗਦਾ ਹੈ, ਪਹਿਲਾ ਦਿਨ ਹੁੰਦਾ ਹੈ, ਪਹਿਲਾ ਸ਼ਾਰਟ ਹੁੰਦਾ ਹੈ, ਉਦੋਂ ਡਰ ਹੁੰਦਾ ਹੈ, ਮਤਲਬ ਮੂੰਹ ਵੀ ਸੁੱਕ ਰਿਹਾ ਹੁੰਦਾ ਹੈ, ਹੁਣ ਤੁਹਾਡੇ ਨਾਲ ਗੱਲ ਕਰਦੇ ਹੋਏ ਵੀ ਮੈਂ ਡਰ ਰਿਹਾ ਤੇ ਪਿਆਸ ਲੱਗਦੀ ਹੈ, ਮੂੰਹ ਸੁੱਕਦਾ ਹੈ, ਇਸ ਤਰ੍ਹਾਂ ਹੁੰਦਾ ਹੈ। ਫਿਰ ਜਦੋਂ ਡਾਇਰੈਕਟਰ ਕਹਿ ਦਿੰਦਾ ਓਕੇ ਵੈਰੀ ਗੁੱਡ, ਬਹੁਤ ਵਧੀਆ ਬਹੁਤ ਵਧੀਆ, ਤਾਂ ਥੋੜਾ ਹੱਲਾਸ਼ੇਰੀ ਹੋ ਜਾਂਦੀ ਹੈ, ਹੌਸਲਾ ਹੋ ਜਾਂਦਾ। ਫਿਰ ਇੱਕ ਦਿਨ ਦੋ ਦਿਨ ਜਿਉਂ ਜਿਉਂ ਰਾਫਤਾ ਹੁੰਦਾ ਰਹਿੰਦਾ ਹੈ ਬਾਕੀ ਦੇ ਐਕਟਰਾਂ ਨਾਲ, ਹੀਰੋ ਨਾਲ, ਹੀਰੋਇਨ ਨਾਲ, ਕੋ ਆਰਟਿਸਟਾਂ ਨਾਲ, ਤੋ ਸਮਝ ਆ ਜਾਂਦਾ ਹੈ ਕਿ ਇਹ ਐਕਟਰ ਥੋੜਾ ਕਮਜ਼ੋਰ ਹੈ,
ਇਹਦੇ ਨਾਲ ਰਿਹਰਸਲ ਕਰਨੀ ਪੈਣੀ ਹੈ, ਇਹ ਬੰਦਾ ਬਹੁਤ ਵਧੀਆ, ਇਹਦੇ ਵਾਸਤੇ ਮੈਨੂੰ ਤਿਆਰੀ ਕਰਨੀ ਪਏਗੀ, ਇਸ ਤਰ੍ਹਾਂ ਦਾ ਹੁੰਦਾ ਰਹਿੰਦਾ ਹੈ। ਹਾਂਜੀ ਸਹੀ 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 ਸਹੀ, ਬਹੁਤ ਜ਼ਬਰਦਸਤ ਜੀ, ਬੜੀ ਹਰਨੀ ਵਾਲੀ ਗੱਲ ਹੈ ਜੀ। ਵੈਸੇ ਮਾਸ਼ਾਅੱਲਾ ਤੁਸੀਂ ਬਹੁਤ ਖੂਬਸੂਰਤ ਆਰਟਿਸਟ ਜੀ, ਸਾਨੂੰ ਤਾਂ ਯਕੀਨ ਨਹੀਂ ਆ ਰਿਹਾ ਕਿ ਤੁਸੀਂ ਸਾਡੇ ਨਾਲ ਅੱਜ ਗੱਲ ਕਰੇ ਸਰ, ਸਾਡੇ ਤੋਂ ਜੀ ਬੜੇ ਚੰਗੇ ਭਾਗ ਨੇ ਜੀ। ਅੱਛਾ ਬਿੱਲੂ ਬੱਕਰਾ, ਇਸਪਾਲ ਭੱਟੀ ਜੀ ਦਾ ਮਾਹੌਲ ਠੀਕ ਹੈ, ਇਹ ਮਤਲਬ ਚੀਜ਼ਾਂ ਨਾਲ ਕੋਈ ਜ਼ਿਆਦਾ ਜੁੜੀਆਂ ਨੇ, ਕੈਸੀਆਂ ਨੇ, ਕੀ ਮਹਿਸੂਸ ਕਰਦੇ ਹੋ ਜਦੋਂ ਤੁਸੀਂ ਵੇਖਦੇ ਹੋ ਆਪਣੇ ਅਤੀਤ ਨੂੰ, ਵੀ ਕਿੱਦਾਂ ਦਾ ਕੰਮ ਕੀਤਾ ਤੇ ਅੱਜ ਵੀ ਤੂੰ ਬੁਖਾਰੀ ਸਾਹਿਬ? ਦੇਖੋ ਜਸਪਾਲ ਭੱਟੀ ਜੀ ਜੋ ਹੈ, ਮੈਂ ਜੇ ਆਪਣਾ ਮੈਂ ਤਕਰੀਬਨ 140 ਜਾਂ 145 ਫਿਲਮਾਂ ਕਰ ਚੁੱਕਾ ਜੀ, ਸਹੀ ਤੇ ਇਸ ਦੌਰਾਨ ਮੈਨੂੰ ਅੱਜ ਤੱਕ ਉਹਨਾਂ ਦੇ ਵਰਗਾ ਲੇਖਕ ਜੀ ਬੰਦਾ ਦੂਰਦਰਸ਼ਨ ਤੇ ਕੰਮ ਕਰਦਾ ਸੀਗਾ, ਉਹਦੇ ਨਾਲ ਉਹਨਾਂ ਦਾ ਉਲਟਾ ਪੁਲਟਾ ਆਉਂਦਾ ਹੁੰਦਾ ਸੀਗਾ, ਇੱਕ ਸੀਰੀਅਲ ਸੀਗਾ ਉਲਟਾ ਪੁਲਟਾ ਜੀ, ਤੇ ਉਹਨਾਂ ਨੇ ਮੈਨੂੰ ਮੈਂ ਵੀ ਉਹਨਾਂ ਨੂੰ ਦੇਖਦਾ ਸੀਗਾ, ਉਹ ਵੀ ਮੇਰੇ ਪ੍ਰੋਗਰਾਮ ਵਗੈਰਾ ਦੇਖਦੇ ਸੀਗੇ ਉਹ ਇੱਥੇ ਹੀ ਚੰਡੀਗੜ੍ਹ ਦੇ ਹੀ, ਅਸੀਂ ਮਿਲੇ ਨਹੀਂ ਸੀਗੇ ਕਿਉਂਕਿ ਮੈਂ ਮੇਰਾ ਬੈਕਗਰਾਉਂਡ ਹੈ ਥੀਏਟਰ, ਉਹਨਾਂ ਨੇ ਥੀਏਟਰ ਨਹੀਂ ਕੀਤਾ, ਅਸੀਂ ਥੀਏਟਰ ਕਰਦੇ ਹੈ ਜਾਂ ਕਰਦੇ ਸੀਗੇ ਦੇ ਉੱਤੇ ਇੱਕ ਪ੍ਰੋਗਰਾਮ ਹੈ, ਉਹਦੇ ਚ ਤੁਹਾਨੂੰ ਮੈਂ ਲੈਣਾ ਚਾਹੁੰਦਾ ਹਾਂ। ਮੈਂ ਵੈਸੇ ਹੀ ਕਹਿਤਾ ਕੋਈ ਗੱਲ ਨੀ ਜੀ, ਕਰ ਲਾਂਗੇ, ਮੈਨੂੰ ਜ਼ਿਆਦਾ ਕਰੇਜ਼ ਨਹੀਂ ਸੀਗਾ, ਪਰ ਜਦੋਂ ਮੈਂ ਉਹ ਨਵੇਂ ਸਾਲ ਦੇ ਇਹਨਾਂ ਦੇ ਉਹ ਇੱਕ ਛੋਟੀ ਜੀ ਸਕਿੱਟ ਦੇ ਵਿੱਚ ਕੰਮ ਕੀਤਾ ਔਰ ਉਹ ਉਹਦਾ ਰਿਐਕਸ਼ਨ ਲੋਕਾਂ ਦਾ ਜੋ ਮੈਨੂੰ ਮਿਲਿਆ, ਉਹ ਤੋਂ ਮੈਨੂੰ ਪਤਾ ਲੱਗਿਆ ਕਿ ਹਲੇ ਤੱਕ ਜੋ ਕੁਛ ਵੀ ਅਸੀਂ ਕੰਮ ਕਰ ਰਹੇ ਸੀਗੇ ਉਹ ਤਾਂ ਬਹੁਤ ਛੋਟੇ ਮਿਆਰ ਦਾ ਸੀਗਾ, ਇਹਨਾਂ ਦਾ ਮਿਆਰ ਬਹੁਤ ਵੱਡਾ। ਉਹ ਮੈਂ ਸਕ੍ਰਿਪਟ ਤੁਹਾਨੂੰ ਸੁਣਾਉਣੀ ਚਾਹੁੰਦਾ ਹਾਂ ਤੁਹਾਡੇ ਦਰਸ਼ਕਾਂ ਨੂੰ ਵੀ, ਉਹ ਸੀਗੇ ਕਿ ਅਸੀਂ ਨਵੇਂ ਸਾਲ ਦੇ ਵਿੱਚ ਚਾਰ ਬੰਦੇ ਬੈਠੇ ਸ਼ਰਾਬ ਪੀ ਰਹੇ ਔਰ ਨਵੇਂ ਸਾਲ ਦਾ ਜਸ਼ਨ ਮਨਾ ਰਹੇ ਤੇ ਇੱਕ ਬੰਦਾ ਕਹਿੰਦਾ ਹੈ ਬਈ ਅਸੀਂ ਕਾਫੀ ਦੇਰ ਤੋਂ ਕਈ ਸਾਡੇ ਵਿੱਚ ਬੁਰੀਆਂ ਆਦਤਾਂ ਹੈ, ਆਪਾਂ ਨਵੇਂ ਸਾਲ ਤੇ ਕੋਈ ਨਾ ਕੋਈ ਬੁਰੀ ਆਦਤ ਨੂੰ ਛੱਡੀਏ। ਤੇ ਇੱਕ ਬੰਦਾ ਕਹਿੰਦਾ ਹੈ ਕਿ ਜੀ ਅੱਜ ਤੋਂ ਮੈਂ ਰਿਸ਼ਵਤ ਲੈਣੀ ਛੱਡੀ, ਦੂਸਰਾ ਕਹਿੰਦਾ ਹੈ ਮੈਂ ਮੀਟ ਅੰਡਾ ਸ਼ਰਾਬ ਇਹ ਛੱਡੀ, ਤੀਸਰਾ ਕਹਿੰਦਾ ਹੈ ਮੈਂ ਜੂਆ ਖੇਡਣਾ ਛੱਡਿਆ, ਜੇ ਤੁਸੀਂ ਕੁਛ ਵੀ ਨਹੀਂ ਕਰਨਾ ਤੇ ਫਿਰ ਮੈਂ ਤੁਹਾਡੇ ਨਾਲ ਬਹਿਣਾ ਹੀ ਕਿਉਂ। ਮੈਂ ਉਹਨਾਂ ਨਾਲ ਬਹੁਤ ਕੰਮ ਕੀਤਾ, ਫਲੋਪ ਸ਼ੋ, ਲੂਜ ਕਨੈਕਸ਼ਨ, ਫੁੱਲ ਟੈਨਸ਼ਨ, ਪ੍ਰੋਫੈਸਰ ਮਨੀ ਪਲਾਂਟ, ਇਹੋ ਜਿਹੇ ਮੈਂ ਬਹੁਤ ਸੀਰੀਅਲ ਕੀਤੇ ਉਹਨਾਂ ਨਾਲ। ਇੱਕ ਜਗ੍ਹਾ ਉਹ ਵੀ ਪੋਲੀਟੀਸ਼ੀਅਨ ਹੁੰਦੇ ਹੈ, ਮੈਂ ਵੀ ਪੋਲੀਟੀਸ਼ੀਅਨ ਹੁੰਦਾ, ਮੈਂ ਉਹਨਾਂ ਦੇ ਘਰ ਉਹਨਾਂ ਨੂੰ ਮਿਲਣ ਜਾਂਦਾ ਹੈ ਤੇ ਉਹਨਾਂ ਦੇ ਘਰ ਦੇ ਵਿੱਚ ਲੌਨ ਦੇ ਵਿੱਚ ਢੋਲ ਵੱਜ ਰਿਹਾ ਹੈ ਤੇ ਪਹਿਲਵਾਨ ਕੁਸ਼ਤੀਆਂ ਲੜ ਰਹੇ ਤੇ ਮੈਂ ਕਹਿੰਦਾ ਭੱਟੀ ਸਾਹਿਬ ਵੀ ਤੁਸੀਂ ਤਾਂ ਨੇਤਾ ਹੋ ਪੋਲੀਟੀਸ਼ੀਅਨ ਹੋ, ਇਹ ਰੈਸਲਿੰਗ ਦਾ ਇਹ ਕੁਸ਼ਤੀਆਂ ਦਾ ਸ਼ੌਕ ਤੁਹਾਨੂੰ ਕਿਵੇਂ ਪੈ ਗਿਆ? ਉਹ ਕਹਿੰਦੇ ਹੈ ਬੂਥ ਕੈਪਚਰਿੰਗ ਵੀ ਤਾਂ ਕਰਵਾਉਣੀ ਹੈ। ਗੱਲ ਖਤਮ। ਇੱਕ ਲਾਈਨ ਦੇ ਵਿੱਚ ਪੰਚ, ਇਸ ਤਰ੍ਹਾਂ ਅੱਜ ਕੱਲ ਜਿਹੜੀ ਅਸੀਂ ਕਾਮੇਡੀ ਕਰਦੇ ਹਾਂ ਉਹਦੇ ਵਿੱਚ ਕੀ ਹੁੰਦਾ ਹੈ ਕਿ ਇੱਕ ਬੰਦਾ ਡਾਇਲੋਗ ਬੋਲਦਾ, ਦੂਸਰਾ ਉਹਦਾ ਜਵਾਬ ਦਿੰਦਾ, ਤੀਸਰੀ ਗੱਲ ਤੇ ਜਾਂ ਚੌਥੀ ਗੱਲ ਤੇ ਹਾਸਾ ਪੈਂਦਾ,
ਉਹਨਾਂ ਦੀ ਜੋ ਲਿਖਣੀ ਸੀਗੀ ਉਹਦੇ ਵਿੱਚ, ਤੇ ਜਦੋਂ ਮੈਨੂੰ ਇਹ ਉਹਨਾਂ ਨੇ ਫਿਲਮ ਬਣਾਈ ਮਾਹੌਲ ਠੀਕ ਹੈ, ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਮੈਂ ਇੱਕ ਫਿਲਮ ਬਣਾ ਰਿਹਾ ਸ਼ਰਮਾ ਜੀ, ਤੇ ਉਹਦੇ ਵਿੱਚ ਇੱਕ ਕਰੈਕਟਰ ਹੈ, ਰੋਲ ਹੈ ਬਿੱਲੂ ਬੱਕਰੇ ਦਾ, ਤੇ ਉਹ ਮੈਂ ਤੁਹਾਨੂੰ ਦੱਸਣਾ। ਮੈਨੂੰ ਸੁਣਿਆ ਬਿੱਲੂ ਬੱਤਰਾ, ਬੱਤਰਾ ਸਾਡੇ ਜਾਤ ਹੁੰਦੀ ਹੈ ਇੱਕ ਖੱਤਰੀਆਂ ਦੀ ਨਾ, ਖੱਤਰੀਆਂ ਦੀ ਇੱਕ ਕਾਸਟ ਹੈ, ਉਹਨਾਂ ਦੇ ਵਿੱਚ ਬੱਤਰਾ ਨਾਮ ਲਿਖਦੇ ਹੈ। ਮੈਂ ਸ਼ਾਇਦ ਬਿੱਲੂ ਬੱਤਰਾ, ਮੈਂ ਇਹ ਸਮਝਿਆ। ਮੈਂ ਕਿਹਾ ਜੀ ਠੀਕ ਹੈ ਕਰ ਲਾਂਗਾ, ਕੀ ਰੋਲ ਹੈ? ਉਹਨਾਂ ਕਿਹਾ ਨੈਗੇਟਿਵ ਰੋਲ ਹੈ, ਬੜਾ ਮਰਡਰਰ ਹੈ, ਯੇ ਹੈ ਵੋ ਹੈ। ਇਹ ਜਿਹੀ ਰੋਲ ਮੈਂ ਉਹਦੇ ਨਾਲ ਕਰ ਰਿਹਾ ਸੀਗਾ ਫਿਲਮਾਂ ਦੇ ਵਿੱਚ, ਮੈਂ ਖੁਸ਼ ਹੋ ਗਿਆ। ਮੈਂ ਕਿਹਾ ਜੀ ਮੈਂ ਠੀਕ ਹੈ ਕਰਾਂਗਾ। ਜਦੋਂ ਸ਼ੂਟਿੰਗ ਤੋਂ ਇੱਕ ਦੋ ਦਿਨ ਪਹਿਲਾਂ ਪੂਰੀ ਨਰੇਸ਼ਨ ਸੁਣਨ ਵਾਸਤੇ ਉਹਨਾਂ ਨੇ ਮੈਨੂੰ ਆਪਣੇ ਘਰ ਬੁਲਾਇਆ, ਤਾਂ ਸੁਣਾਇਆ ਕਿ ਮੈਂ ਬੌਸ ਕੋਈ ਹੋਰ ਕੋਈ ਹੈ, ਯੋਗ ਰਾਜ ਸਿੰਘ ਉਹ ਬੌਸ ਹੈ, ਔਰ ਮੈਂ ਉਹਨਾਂ ਦਾ ਇੱਕ ਅੱਗੇ ਕਰਿੰਦਾ ਹੈ ਜਿਹੜਾ ਪੈਸੇ ਲੈ ਕੇ ਕਤਲ ਕਰਦਾ ਹੈ, ਔਰ ਉਹਦਾ ਨਾਂ ਹੈ ਬਿੱਲੂ ਬੱਕਰਾ। ਮੈਂ ਕਿਹਾ ਜੀ ਮੈਂ ਨਹੀਂ ਕਰਨਾ ਇਹ ਰੋਲ। ਕਹਿੰਦੇ ਕਿਉਂ? ਮੈਂ ਕਿਹਾ ਇਹ ਕੀ ਨਾਂ ਹੋਇਆ ਬਿੱਲੂ ਬੱਕਰਾ, ਔਰ ਪਹਿਲੀ ਤੁਸੀਂ ਫਿਲਮ ਬਣਾ ਰਹੇ ਹੋ, ਮੈਂ ਇੰਨੀ ਦੇਰ ਤੋਂ ਤੁਹਾਡੇ ਨਾਲ ਆਏ, ਮੈਨੂੰ ਮੇਨ ਵਿਲਨ ਦਾ ਰੋਲ ਦਿਓ। ਉਹ ਕਹਿੰਦੇ ਸ਼ਰਮਾ ਜੀ ਉਹ ਕੋਈ ਵੀ ਕਰ ਲਏਗਾ, ਜਿਹੜਾ ਬਿੱਲੂ ਬੱਕਰੇ ਦਾ ਰੋਲ ਹੈ ਉਹ ਸਿਰਫ ਤੁਸੀਂ ਕਰ ਸਕਦੇ। ਮੈਂ ਨਹੀਂ ਮੰਨ ਰਿਹਾ ਸੀਗਾ, ਮੈਂ ਬੜੇ ਅਨਮਨੇ ਮਨ ਨਾਲ ਸ਼ੂਟਿੰਗ ਕੀਤੀ। ਫਿਲਮ ਖਤਮ ਹੋ ਗਈ, ਡਬਿੰਗ ਵਾਸਤੇ ਸਾਨੂੰ ਬੰਬੇ ਜਾਣਾ ਪੈਂਦਾ ਸੀਗਾ ਪਹਿਲਾਂ, ਹੁਣ ਤਾਂ ਸਾਰਾ ਇੰਤਜ਼ਾਮ ਇੱਥੇ ਚੰਡੀਗੜ੍ਹ 'ਚ ਹੀ ਹੋ ਗਿਆ ਹੈ। ਹਰੇਕ ਡਬਿੰਗ, ਡੀ ਆਈ, ਕਲਰ ਕਲੈਕਸ਼ਨ, ਸਭ ਚੀਜ਼ਾਂ, ਸਭ ਜੋ ਫਿਲਮ ਬਣਾ ਕੇ ਜੋ ਪੋਸਟ ਪ੍ਰੋਡਕਸ਼ਨ ਦਾ ਕੰਮ ਹੁੰਦਾ ਹੈ ਇੱਥੇ ਚੰਡੀਗੜ੍ਹ 'ਚ ਹੀ ਹੋ ਜਾਂਦਾ ਹੈ। ਪਹਿਲਾਂ ਬੰਬੇ ਜਾਣਾ ਪੈਂਦਾ ਸੀਗਾ। ਅਸੀਂ ਬੰਬੇ ਗਏ ਡਬਿੰਗ ਵਾਸਤੇ। ਡਬਿੰਗ ਦੇ ਸਟੂਡੀਓ ਵਿੱਚ ਐਂਟਰ ਕਰਨ ਤੋਂ ਪਹਿਲਾਂ ਮੈਂ ਪੱਟੀ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਸਰ ਤੁਸੀਂ ਤਾਂ ਫਿਲਮ ਦੇਖ ਲਈ ਹੋਣੀ ਹੈ, ਕਿੱਦਾਂ ਦਾ ਮੇਰਾ ਰੋਲ ਹੈ? ਕਹਿੰਦੇ ਦੇਖੇਗਾ ਤੂੰ ਹੈਰਾਨ ਹੋ ਜਾਏਗਾ। ਮੈਂ ਕਿਹਾ ਜੀ ਪਰ ਤੁਸੀਂ ਮੇਰੇ ਨਾਲ ਧੋਖਾ ਕੀਤਾ, ਮੈਨੂੰ ਵਿਲਨ ਦਾ ਮੇਨ ਰੋਲ ਨਹੀਂ ਦਿੱਤਾ। ਉਹਨਾਂ ਨੇ ਕਿਹਾ ਤੁਹਾਡੇ ਕੋਲ ਕੋਈ ਕਾਗਜ਼ ਹੈ? ਮੈਂ ਕਿਹਾ ਹੈ। ਮੈਂ ਆਪਣੇ ਪਰਸ ਵਿੱਚੋਂ ਇੱਕ ਕਾਗਜ਼ ਕੱਢਿਆ, ਉਹਦੇ ਤੇ ਉਹਨਾਂ ਨੇ ਲਿਖ ਦਿੱਤਾ ਕਿ ਫਿਲਮ ਜਿੱਦਾਂ ਦੀ ਮਰਜ਼ੀ ਹੋਵੇ ਇਹ ਕਰੈਕਟਰ ਬਹੁਤ ਮਕਬੂਲ ਹੋਏਗਾ। ਉਹ ਇੰਨੇ ਦੂਰਦਰਸ਼ੀ ਸੀਗੇ, ਉਹਨਾਂ ਨੂੰ ਇਹ ਪਤਾ ਸੀਗਾ ਪਹਿਲਾਂ ਵੀ ਇਹ। ਔਰ ਜਦੋਂ ਇੱਥੇ ਚੰਡੀਗੜ੍ਹ ਦੇ ਵਿੱਚ ਇੱਕ ਥੀਏਟਰ ਦੇ ਵਿੱਚ 25 ਹਫ਼ਤੇ ਕੰਟੀਨਿਊਸਲੀ ਫਿਲਮ ਚੱਲ ਰਹੀ ਸੀਗੀ ਤੇ ਮੈਨੂੰ ਸਨਮਾਨ ਕਰਨਾ ਸੀਗਾ, ਤਾਂ ਪੱਟੀ ਸਾਹਿਬ ਨੇ ਕਿਹਾ ਯਾਰ ਕਮਾਲ ਹੈ, ਪੈਸੇ ਅਸੀਂ ਖਰਚੇ ਤੇ ਨਾ ਤੇਰਾ ਹੋ ਰਿਹਾ, ਬਿੱਲੂ ਬੱਕਰਾ ਚਾਰੇ ਪਾਸੇ ਹੋਇਆ ਪਿਆ। ਤਦ ਮੈਨੂੰ ਮਹਿਸੂਸ ਹੋਇਆ ਕਿ ਵੀ ਮੇਰੀ ਸੋਚ ਥੋੜੀ ਹੈ, ਇਹਨਾਂ ਦੀ ਸੋਚ ਬਹੁਤ ਵੱਡੀ ਹੈ। ਬਹੁਤ ਜ਼ਬਰਦਸਤ, ਜੋ ਬੜਾ ਮਸ਼ਹੂਰ ਹੋਇਆ ਔਰ ਬਹੁਤ ਹੀ ਜ਼ਿਆਦਾ ਮਤਲਬ ਉਹ ਲੋਕਾਂ ਨੇ ਪਸੰਦ ਕੀਤਾ। ਅੱਛਾ, ਸ਼ੁਰੂਆਤੀ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਸੀ ਜੀ ਹਾਲਾਤ ਸਨ? ਇੰਡਸਟਰੀ ਦੀ ਗੱਲ ਕਰੀਏ, ਇੰਡਸਟਰੀ ਲੈ ਕੇ ਕਿਸ ਤਰ੍ਹਾਂ ਦੇ ਹਾਲਾਤ ਸਨ? ਜਿਵੇਂ ਕੋਈ ਤੁਹਾਡੀ ਜੁੱਤੀ ਵਾਲੀ ਗੱਲ ਵੀ ਤੁਸੀਂ ਉਹ ਸੁਣਾਉਂਦੇ, ਇੱਕ ਦੋ ਜਗ੍ਹਾ 'ਤੇ ਸੁਣਾਈ ਵੀ ਜੁੱਤੀ ਜੁੱਤੀ ਮੇਰੀ ਦੇ ਦਿਓ, ਉਹ ਕਿੱਦਾਂ ਦੀ ਗੱਲ? ਦੇਖੋ ਕੀ ਹੈ ਕਿ ਪਹਿਲਾਂ ਬਹੁਤ ਸਸਤੀਆਂ ਫਿਲਮਾਂ ਬਣਦੀਆਂ ਸੀ, ਬਹੁਤ ਘੱਟ ਪੈਸਾ ਹੁੰਦਾ ਸੀਗਾ। ਮੈਂ ਜਦੋਂ ਪਹਿਲੀ ਜਿਹੜੀ ਵਿਸਾਖੀ ਫਿਲਮ ਕੀਤੀ ਉਦੋਂ ਮੇਰਾ ਖਿਆਲ ਹੈ ਕਿ 5 ਲੱਖ ਰੁਪਏ ਦੇ ਵਿੱਚ ਫਿਲਮ ਬਣ ਗਈ ਸੀ। 5 ਲੱਖ, 7 ਲੱਖ, 8 ਲੱਖ, ਇੰਨੇ ਵਿੱਚ ਫਿਲਮ ਬਣਦੀ ਸੀਗੀ। ਤੇ ਜ਼ਿਆਦਾਤਰ ਪ੍ਰੋਡਿਊਸਰ ਦਾ ਮੈਨੂੰ ਫੋਨ ਆਉਣਾ ਵੀ ਸ਼ਰਮਾ ਜੀ ਤੁਹਾਡੇ ਵਾਸਤੇ ਇੱਕ ਰੋਲ ਹੈ, ਬਹੁਤ ਵਧੀਆ, ਬੜਾ ਤਕੜਾ ਬਦਮਾਸ਼ ਹੈ, ਯੇ ਹੈ ਵੋ ਹੈ, ਇਹ ਕਰਨਾ, ਇੰਨੀ ਤੋਂ ਇੰਨੀ ਡੇਟ ਹੈ ਤੁਹਾਡੇ ਕੋਲ? ਮੈਂ ਸੋਚੋ ਕਹਿਤਾ ਹਾਂਜੀ ਹੈ। ਤਾਂ ਉਹਨਾਂ ਨੇ ਕਹਿਣਾ ਕਾਲਾ ਚਾਦਰਾ ਕੁੜਤਾ ਵੀ ਹੈ? ਮੈਂ ਕਿਹਾ ਜੀ ਉਹ ਤਾਂ ਨਹੀਂ ਹੈ, ਫਿਰ ਔਖਾ ਹੈ, ਫਿਰ ਰੋਲ ਔਖਾ ਹੈ। ਕਹਿੰਦਾ ਉਹ, ਮੈਂ ਕਿਹਾ ਜੀ ਕਰਾਂਗਾ ਅਰੇਂਜਮੈਂਟ ਕਰਦਾ। ਮਤਲਬ ਕੋਸਟਿਊਮ ਵੀ ਆਪਣੀ ਲਿਆਉਣੀ ਪੈਂਦੀ ਸੀ, ਇਸ ਤਰ੍ਹਾਂ ਦੇ ਹਾਲਾਤ ਸੀਗੇ। ਔਰ ਕੋਈ ਵੈਨਿਟੀ ਵੈਨ ਨਹੀਂ ਹੁੰਦੀ ਸੀ, ਪਿੰਡ ਦੇ ਵਿੱਚ ਹੀ ਜਾਣਾ ਕਿੱਕਰਾਂ ਦੇ ਥੱਲੇ ਜਾਂ ਟਾਲੀ ਦੇ ਥੱਲੇ
ਕਿਸੇ ਬਰੋਟੇ ਦੇ ਥੱਲੇ ਬੈਠ ਕੇ ਮੇਕਅਪ ਹੁੰਦਾ ਸੀਗਾ, ਧੂਲ ਉੱਡ ਰਹੀ ਹੈ, ਪਿੰਡ ਦੇ ਬੱਚੇ ਔਰਤਾਂ ਆਦਮੀ ਉਹ ਸਭ ਦੇਖ ਰਹੇ ਹੈ ਕਿ ਇਹ ਜਵਾਨ ਬੰਦੇ ਨੂੰ ਬੁੱਢਾ ਬਣਾ ਰਹੇ ਹੈ, ਇਹ ਤੀਵੀਆਂ ਔਰਤਾਂ ਕਿੱਦਾਂ ਸਜ ਰਹੀਆਂ ਹੈ, ਕਿਸ ਤਰ੍ਹਾਂ ਇਹ ਹੋ ਰਹੇ ਹੈ। ਇੱਥੇ ਤੱਕ ਹੋ ਜਾਂਦਾ ਸੀਗਾ ਬੁਖਾਰੀ ਸਾਹਿਬ ਵੀ ਬਾਥਰੂਮ ਨਹੀਂ ਜਾ ਪਾਉਂਦੇ ਸੀਗੇ ਅਸੀਂ, ਜੇ ਜੇ ਮਤਲਬ ਬਾਥਰੂਮ ਆ ਗਿਆ ਤੇ ਵੀ ਜਾਣਾ ਹੈ ਕਿਸੇ ਖੇਤ ਵਿੱਚ ਜਾਂ ਕਿਸੇ ਪੇੜ ਦੇ ਪਿੱਛੇ ਜਾ ਕੇ ਕਰਕੇ ਆਵਾਂਗੇ, ਤੇ ਬੱਚਿਆਂ ਨੇ ਮਗਰ ਮਗਰ ਆ ਜਾਣਾ, ਜਿੱਧਰ ਨੂੰ ਜਾ ਰਹੇ ਹੈ ਉੱਧਰ ਨੂੰ ਵੀ ਮਗਰ ਮਗਰ ਆ ਜਾਣਾ। ਤਾਂ ਸਾਰੇ ਦਿਨ ਦੇ ਵਿੱਚ ਰੋਕ ਰੱਖਣਾ ਮਤਲਬ ਐਡਾ ਔਖਾ ਹੁੰਦੇ ਸੀਗੇ ਹੁੰਦੇ ਨਾ। ਤੇ ਫਿਰ ਉਹ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਉਹ ਇਹ ਸੀਗੀ ਕਿ ਇੱਕ ਫਿਲਮ ਦੇ ਵਿੱਚ ਮੈਂ ਏਦਾਂ ਹੀ ਵਿਲਨ ਦਾ ਰੋਲ ਸੀਗਾ ਤੇ ਮੇਰੇ ਕੋਲ ਪੰਜਾਬੀ ਜੁੱਤੀ ਨਹੀਂ ਸੀਗੀ। ਮੈਂ ਡਾਇਰੈਕਟਰ ਨੂੰ ਕਿਹਾ, ਮੈਂ ਕਿਹਾ ਸਰ ਇਹ ਦੇਖੋ ਕੋਸਟਿਊਮ ਵਗੈਰਾ ਤਾਂ ਮੈਂ ਪਹਿਨ ਲਿਆ ਹੈ, ਉਹ ਪੰਜਾਬੀ ਜੁੱਤੀ ਨਹੀਂ ਹੈ ਮੇਰੇ ਪਾਸ, ਕਿਆ ਕਰੂੰ। ਕਹਿੰਦੇ ਕੋਈ ਨਹੀਂ, ਅਰੇਂਜ ਕਰਤੇ ਹੈ, ਕੋਈ ਆਏਗਾ ਦੇਖਣ ਵਾਲਾ ਪਿੰਡ ਵਾਲਾ ਆਏਗਾ ਤੂੰ ਉਤੋਂ ਲੈ ਦਾਂਗੇ। ਉਹ ਦੇਖਿਆ ਤੇ ਇੱਕ ਬੰਦੇ ਨੇ ਨਵੀਂ ਜਿਹੀ ਜੁੱਤੀ ਪਾਈ ਹੋਈ ਤੇ ਉਹਨੂੰ ਕਿਹਾ ਵੀ ਭਰਾ ਜੁੱਤੀ ਨਹੀਂ। ਮੈਂ ਪਾਈ, ਉਹ ਥੋੜੀ ਟਾਈਟ ਵੀ ਸੀਗੀ, ਕੁਛ ਵੀ ਸੀਗਾ, ਮੈਂ ਪਾ ਲਈ, ਫਸਾ ਲਈ ਆਪਣੇ ਪੈਰ ਦੇ ਵਿੱਚ ਪਾ ਕੇ ਜੀ। ਮੈਂ ਨੂੰ ਉਹਨਾਂ ਨੇ ਕਿਹਾ ਕਿ ਚਲੋ ਡਾਇਲੋਗ ਬੋਲੋ। ਉਹ ਸੀਗਾ ਕਿ ਹੀਰੋ ਦੇ ਘਰ ਦੇ ਅੱਗੇ ਜਾ ਕੇ ਮੈਂ ਲਲਕਾਰੇ ਮਾਰਨੇ, ਨਿਕਲ ਵੱਡਿਆ ਬਦਮਾਸ਼ਾ, ਅੱਜ ਫੈਸਲਾ ਹੋ ਜਾਣਾ ਹੈ, ਅੱਜ ਤੂੰ ਹੈ ਜਾਂ ਮੈਂ, ਏਦਾਂ ਮੈਂ ਲਲਕਾਰੇ ਜੇ ਮਾਰਨੇ ਸੀਗੇ। ਉਹ ਇੱਕ ਵਾਰੀ ਬੋਲਿਆ ਮੈਂ ਤੇ ਡਾਇਰੈਕਟਰ ਕਹਿੰਦਾ ਯਾਰ ਥੋੜਾ ਜਿਹਾ ਹੋਰ ਦਮ ਲਾ ਕੇ ਬੋਲੋ। ਮੈਂ ਹੋਰ ਦਮ ਲਾ ਕੇ ਬੋਲਿਆ, ਫਿਰ ਉਹਨੇ ਕਿਹਾ ਯਾਰ ਵਿੱਚ ਨੂੰ ਤੁਸੀਂ ਸ਼ਾਊਟ ਜਾ ਨਾ ਕਰੋ, ਸ਼ਾਊਟ ਨਾ ਕਰੋ, ਇੰਪ੍ਰੈਸ਼ਨ ਰਹੇ ਉਦਾਂ ਵੀ ਬੜਾ ਕਾਤਲ ਹੈ ਬੰਦਾ। ਤਿੰਨ ਚਾਰ ਵਾਰ ਕੱਟ ਹੋ ਗਿਆ, ਤਿੰਨ ਚਾਰ ਵਾਰ ਮੈਨੂੰ ਦੁਬਾਰਾ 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 ਦੁਬਾਰਾ। ਉਹ ਜਿਹੜਾ ਬੰਦਾ ਸੀਗਾ ਜਿਹਦੀ ਜੁੱਤੀ ਸੀਗੀ ਉਹ ਬੋਰ ਹੋ ਗਿਆ, ਉਹ ਕਹਿੰਦਾ ਯਾਰ ਕੀ ਹੈ ਇੱਕ ਲਾਈਨ ਵੀ ਤੈਨੂੰ ਯਾਦ ਨਹੀਂ ਹੋ ਰਹੀ ਠੀਕ। ਮੈਂ ਕਿਹਾ ਯਾਰ ਲਾਈਨ ਤਾਂ ਯਾਦ ਹੈ, ਉਹੀ ਬੰਦਾ ਸੈਟਿਸਫਾਈ ਨਹੀਂ ਹੋ ਰਿਹਾ ਡਾਇਰੈਕਟ। ਕਹਿੰਦਾ ਤੂੰ ਮੇਰੀ ਜੁੱਤੀ ਮੋੜ। ਮੈਂ ਕਿਹਾ ਯਾਰ ਸੀਨ ਤਾਂ ਕਰ ਲੈਣ ਦੇ। ਕਹਿੰਦਾ ਇਹ ਤਾਂ ਕੁੱਤਖਾਨਾ ਤੁਹਾਡਾ ਮੁੱਕਣਾ ਨੀ ਸ਼ਾਮ ਤੱਕ, ਹੈਂ ਤੇ ਮੈਂ ਤਾਂ ਬਾਜ਼ਾਰ ਜਾਣਾ ਸੀਗਾ ਤੇ ਤੂੰ ਦੇ ਜੁੱਤੀ। ਉਹ ਮੈਂ ਕਿਹਾ ਬ੍ਰਦਰ ਕਰਨ ਦੇ, ਥੋੜੀ ਕੁ ਦੇਰ ਦੇ ਬਾਅਦ ਦੇ। ਉਹ ਮੰਨਿਆ ਨੀ ਜੀ, ਗੱਭੀ ਆ ਕੇ ਅੜ ਗਿਆ। ਮੈਂ ਡਾਇਰੈਕਟਰ ਨੂੰ ਕਿਹਾ, ਮੈਂ ਕਿਹਾ ਸਰ ਇਹ ਜੁੱਤੀ ਮੰਗ ਰਿਹਾ ਕੀ ਕਰਾਂ। ਕਹਿੰਦਾ ਕੋਈ ਬਾਤ ਨੀ, ਦੇ ਦੋ ਦੇ ਦੋ, ਹਮ ਪਿਆਰੇ ਅਵਾਰਡ ਕਰ ਦੇਂਗੇ। ਉਦੋਂ ਵਿਲਨ ਬਣਿਆ ਹੋਇਆ, ਜੂਨ ਜੁਲਾਈ ਦਾ ਮਹੀਨਾ ਜੀ, ਗਰਮੀਆਂ ਤੇ ਨੰਗੇ ਪੈਰੀ ਮੈਂ ਖੜਾ ਤੇ ਉਹਨਾਂ ਨੇ ਮਤਲਬ ਲਲਕਾਰੇ ਮਾਰ ਰਿਹਾ। ਇਹ ਜੇ ਹਾਲਾਤ ਸੀਗੇ, ਔਰ ਮਤਲਬ ਇਹ ਜੇ ਡਾਇਰੈਕਟਰ ਮਿਲਦੇ ਸੀਗੇ ਕਈ। ਇੱਕ ਕੈਮਰਾਮੈਨ ਨੇ ਡਾਇਰੈਕਟਰ ਨੂੰ ਪੁੱਛਿਆ ਕਿ ਸਰ ਕੈਮਰਾ ਕਹਾਂ ਲਗਾਉਂ ਬਈ। ਉਹਦਾ ਕਹਿਣ ਦਾ ਮਤਲਬ ਸੀਗਾ ਕਿ ਟ੍ਰਾਈਪੋਡ ਤੇ ਲਾਵਾਂ ਕਿ ਕਰੇਨ ਤੇ ਲਾਵਾਂ ਕਿ ਟਰੋਲੀ ਤੇ ਲਾਵਾਂ। ਡਾਇਰੈਕਟਰ ਕਹਿੰਦਾ ਕੋਈ ਸਾਫ ਜਿਹੀ ਜਗ੍ਹਾ ਦੇਖ ਕੇ ਲਾ ਲੈ। ਮਤਲਬ ਇਹ ਜੇ ਡਾਇਰੈਕਟਰ ਔਰ ਪ੍ਰੋਡਿਊਸਰ ਬੁਖਾਰੀ ਸਾਹਿਬ ਹੁੰਦੇ ਸੀਗੇ ਇਹ ਜੇ ਕਿ ਸੋਚੋ ਅਸੀਂ ਕਿਸੇ ਦੇ ਘਰ ਵਿੱਚ ਸ਼ੂਟਿੰਗ ਕਰ ਰਹੇ ਹਾਂ ਔਰ ਉਹਨਾਂ ਨਾਲ ਦੇ ਬੰਦੇ ਨੇ ਕਿਹਾ ਉਹ ਬਈ ਸਾਡੇ ਵੀ ਘਰ ਕਰ ਲਓ ਸ਼ੂਟਿੰਗ, ਤੇ ਉਹਨਾਂ ਨੇ ਕਿਹਾ ਨਹੀਂ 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 ਸਾਨੂੰ ਇਹੀ ਇਹੀ ਘਰ ਚਾਹੀਦਾ। ਤਾਂ ਉਹਨਾਂ ਕਹਿਣਾ ਕਿ ਠੀਕ ਹੈ ਹੁਣ ਮੈਂ ਵੀ ਫਿਲਮ ਬਣਾਵਾਂਗਾ, ਮੈਂ ਆਪਣੇ ਘਰ ਚ ਸ਼ੂਟਿੰਗ ਕਰਾਂਗਾ। ਸਾਡੀ ਵੀ ਕਹਿੰਦਾ ਮੁੱਛ ਦਾ ਸਵਾਲ ਹੈ। ਮਤਲਬ ਇਹ ਜੇ ਪ੍ਰੋਡਿਊਸਰ ਸੀਗੇ ਜਿਹੜੇ ਸਿਰਫ ਇੰਨੀ ਕੁ ਗੱਲ ਦੇ ਪਿੱਛੇ ਵੀ ਉਹਨੂੰ ਨਾ ਕਰ ਦਿੱਤੀ ਵੀ ਤੇਰੇ ਘਰ ਚ ਨਹੀਂ ਸ਼ੂਟਿੰਗ ਹੋ ਸਕਦੀ, ਸਾਨੂੰ ਇਹ ਲੋਕੇਸ਼ਨ ਚਾਹੀਦੀ ਹੈ, ਇਹ ਜੇ ਵਿਹੜਾ ਚਾਹੀਦਾ, ਉਹ ਇਸ ਗੱਲ ਤੇ ਨਾਰਾਜ਼ ਹੋ ਕੇ ਫਿਲਮ ਬਣਾ। ਕਿਉਂਕਿ 5-7 ਲੱਖ ਰੁਪਏ ਦੀ ਫਿਲਮ ਬਣਦੀ ਸੀਗੀ, ਸਾਨੂੰ 5,000-8,000 ਰੁਪਇਆ ਪੇਮੈਂਟ ਹੁੰਦੀ ਸੀਗੀ, ਹੀਰੋ ਨੂੰ 11,000, ਹੀਰੋਇਨ ਨੂੰ ਵੱਧ ਮਿਲਦੇ ਸੀਗੇ 15,000 ਮਿਲ ਜਾਂਦੇ ਸੀਗੇ। ਫਿਰ ਹੌਲੀ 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 ਕਰਦੇ ਇਹ ਸਾਡੀ ਪੇਮੈਂਟ ਵਧਣ ਲੱਗ ਗਈ, ਹੀਰੋ ਦੀ ਪੇਮੈਂਟ ਵਧਣ ਲੱਗ ਗਈ, ਫਿਲਮਾਂ ਦੀ ਪੇਮੈਂਟ ਵਧਣ, 50 ਲੱਖ ਦੀ ਫਿਲਮ ਬਣਨ ਲੱਗ ਗਈ, ਫਿਰ ਕਰੋੜ ਦੀ ਫਿਲਮ ਬਣਨ ਲੱਗ ਗਈ, ਏਦਾਂ ਹੀ ਸਾਡੀ ਵੀ ਪੇਮੈਂਟ ਵਧਣ ਲੱਗ ਗਈ। ਹੁਣ 5-5 ਕਰੋੜ, 7-7 ਕਰੋੜ, 8-8 ਕਰੋੜ ਦੀ
10-12 करोड़ की भी पंजाबी फिल्म बननी है, पर इहदे ते भी बुखारी साहब मेरा मन सैटिस्फाई नहीं है, क्योंकि मैं जानता हाँ कि साढ़े इंडिया दे विच साउथ जिहड़ा मद्रास जिन्हों कहने हैं साउथ वाल 80-80 करोड़ दियां फिल्मां 100-100 करोड़ दियां फिल्मां बननी है, जिन्हां दा 1500-1500-2000 करोड़ का बिजनेस होंदा है, वह भी रीजनल है, वह भी एक स्टेट दियां फिल्मां है। मेरा मन करता है कि कभी यह जहा टाइम आए मेरे जींदे जी कि साड़ी भी 100 करोड़ की फिल्म बने और असी भी मतलब साड़ी फिल्मां दा भी ट्रांसलेशन होया करे, डब होया करे दूसरी भाषावां च। हले की हुंदा है असी हिंदी फिल्म का रीमेक बनाते हैं, साउथ की फिल्म का रीमेक बनाते हैं, गुजराती मराठी फिल्मों का रीमेक बनाते हैं, पंजाबी फिल्म ना रीमेक नहीं बनता। इंशाल्लाह कदे यहोजा भी समा आए कि पंजाबी फिल्म अंग्रेजी च, अंग्रेज लोग कहन कि इस फिल्म का असी रीमेक बनाना। वाह क्या बात है, तुसीं क्योंकि जी बहुत खूबसूरत आर्टिस्ट हो, बहुत बड़े आर्टिस्ट हो, तुहाडे दिल दे विच पंजाबी फिल्मां प्रति बहुत प्यार है, बड़ा ये जान के दिल दी खुशी हो रही है। क्या बात है, बड़ी नेक ख्वाहिश आपकी तुहाडियां पंजाबी सिनेमा लई। अच्छा निजी सवाल एक तुहाडे कोल करना चाहता था कि मुख्तलिफ मैं इंटरव्यूज देखे ने, बहुत घट तुहाडी फैमिली का जिक्र होंदा है, तुसीं अपनी फैमिली बारे बच्चियां बारे दसो। फैमिली जिदा मेरे ते परमात्मा की कृपा है, गुरु महाराज की अल्लाह तला की कृपा है, उसी तरह फैमिली ते भी कृपा है। बुखारी साहब थोड़ी दुआवां है, वड्डी मेरी बेटी है वह एम कॉम करन तो बाद आईएएस की तैयारी कर रही है, इस वेले उन्हें 1-2 बार एग्जाम दिते हैं ते क्लियर नहीं कर पाई है, इस करके उन्हें जॉब शुरू कर देती है, कहती है पापा मैं ट्राई करती रहांगी आईएएस दा, ते गवर्नमेंट जॉब जे मैनू मिल जाएगी तो मेरे चांस वध जाणगे, ते इस वेले वो कोर्ट दे विच जज दी ट्रांसलेटर है, ते उस तो बाद बेटी तो बाद परवरदिगार ने मैनू 3 बेटे दिते कठे, जुड़वा जिन्हू कहते हैं इंग्लिश इन्हों ट्रिपलेट, मेरे 3 बेटे हुए हैं कठे ट्रिपलेट हुए हैं, ये जो छोटे सिगे तकरीबन 12-13 साल तक यह उम्मीद नहीं होंगी सी कि अगला दिन भी ये देखे कि नहीं देखे, इन्ने कमजोर सिगे, इन्ने बीमार ठमार रेंदे सिगे, हुण इंशाला गुरु महाराज की कृपा नाल 6-6.25 फुट दे उच्चे लम्मे है, तिन्ना ने इंजीनियरिंग कीती है और इंजीनियरिंग दे विच PTU साडे हुंदा है पंजाब टेक्निकल यूनिवर्सिटीज, इस यूनिवर्सिटी दे विच कई यूनिवर्सिटियां कॉलेजेस आंदे उन्हां सारियां विच इन्होंने टॉप किया है, 1000 विचों 998 900 98 900 98 900 98 900 98 900 98 900 98 900 98 900 98 900 98 900 98 900 98 900 98 900 98 900 98 900 98 900 98 900 98 900 98 900 98 900 98 900 98 900 98 900 98 900 98 900 98 900 98 करनी है, IAS करनी है, मैं जॉब नहीं करनी, ਉਹ IAS ਦੀ ਤਿਆਰੀ ਕਰ ਰਿਹਾ ਸੀਗਾ, ਫਿਰ ਹੁਣ ਜਦੋਂ ਭੈਣ ਨੇ ਜੋਬ ਸ਼ੁਰੂ ਕਰ ਲਈ ਤਾਂ ਉਹ ਕਹਿੰਦਾ ਹੈ ਕਿ ਉਦੋਂ ਵੀ ਕਲੀਅਰ ਨਹੀਂ ਹਲੇ ਹੋਈ, ਉਹ ਕਹਿੰਦਾ ਪਾਪਾ ਮੈਂ ਬਿਜ਼ਨਸ ਕਰੂੰਗਾ, ਤਾਂ ਉਹ ਬਿਜ਼ਨਸ ਕਰ ਰਿਹਾ ਹਾਰਡਵੇਅਰ ਦਾ, ਹਾਰਡਵੇਅਰ ਦਾ ਆਪਣਾ ਕੰਮ ਕਰ ਰਿਹਾ ਹੈ। ਅੱਛਾ ਹੈ, ਉਹਦੇ ਤੇ ਵੀ ਦੁਆਵਾਂ ਹੈ ਤੁਹਾਡੀਆਂ ਸਾਰਿਆਂ ਦੀਆਂ, ਸਾਰੀ ਭੈਣ ਭਰਾਵਾਂ ਦੀਆਂ, ਅੱਲਾਹ ਤਾਲਾ ਜੀ ਕਰਮਵਾਦੀ ਫਰਮਾਏ, ਰੱਬ ਲੰਮੀ ਜ਼ਿੰਦਗੀ ਦੇ ਤੁਹਾਨੂੰ, ਉਹਨਾਂ ਦੀਆਂ ਉਹਨਾਂ ਨੂੰ ਤੁਹਾਡੀਆਂ ਖੁਸ਼ੀਆਂ ਵੇਖਣਾ ਮਾਲਕ ਨਸੀਬ ਕਰੇ ਜੀ। ਅੱਛਾ ਇੱਕ ਸਵਾਲ ਮੇਰੀ ਸਮਝ 'ਚ ਆ ਰਿਹਾ ਸੀ ਕਿ ਮਾਪਿਆਂ ਦਾ ਜਿਹੜਾ ਕੰਮ ਕਾਜ ਹੁੰਦਾ ਹੈ ਮੋਸਟਲੀ ਅਸੀਂ ਵੇਖਿਆ ਬੱਚੇ ਉਹਨੂੰ ਅਪਣਾਉਂਦੇ ਨੇ, ਤੁਹਾਡੇ ਕੋਲ ਜਿਵੇਂ ਸਾਰੀ ਗੱਲ ਸੁਣੀ ਹੈ ਤੇ ਬੜਾ ਮੁਖਤਲਿਫ ਜਿਹਾ ਲੱਗ ਰਿਹਾ, ਕੋਈ ਐਕਟਿੰਗ ਗੱਲ ਨਹੀਂ ਆਇਆ ਤੁਹਾਡੇ ਬੱਚਿਆਂ 'ਚ? ਜੇ ਇਸ ਤਰ੍ਹਾਂ ਹੁੰਦਾ ਤਾਂ ਮੇਰੇ ਫਾਦਰ
ਬਾਬੂ ਕਲਰਕ ਸੀਗੇ ਤੇ ਮੈਂ ਵੀ ਕਲਰਕ ਹੀ ਬਣਦਾ। ਇਹ ਜ਼ਰੂਰੀ ਨਹੀਂ ਹੈ, ਜ਼ਰੂਰੀ ਨਹੀਂ ਹੈ। ਨਾ ਹੀ ਮੈਂ ਆਪਣੇ ਬੱਚਿਆਂ ਤੇ ਕੋਈ ਇਸ ਗੱਲ ਦਾ ਪ੍ਰੈਸ਼ਰ ਕੀਤਾ ਕਿ ਤੁਸੀਂ ਇੰਜੀਨੀਅਰ ਬਣੋ ਜਾਂ ਡਾਕਟਰ ਬਣੋ ਜਾਂ ਐਕਟਰ ਬਣੋ, ਇਸ ਤਰ੍ਹਾਂ ਦਾ ਕੁਛ ਨਹੀਂ ਹੈ। ਮੈਨੂੰ ਲੱਗਦਾ ਹੈ, ਨਾਲੇ ਜਿਹੜੇ ਸੁਣ ਰਹੇ ਹੈ ਤੁਹਾਡਾ ਪ੍ਰੋਗਰਾਮ ਦੇਖ ਰਹੇ ਹੈ, ਇਹਨਾਂ ਨੂੰ ਵੀ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਹੈ ਕਿ ਬੰਦਾ ਤਾਂ ਬਹੁਤ ਕੁਛ ਚਾਹੁੰਦਾ, ਹਰੇਕ ਬੰਦਾ ਚਾਹੁੰਦਾ ਮੇਰਾ ਬੱਚਾ ਪ੍ਰਧਾਨ ਮੰਤਰੀ ਬਣੇ, ਪਰ ਜੋ ਬਣਨਾ ਹੈ ਉਹਦਾ ਪਹਿਲਾਂ ਹੀ ਅੱਲਾਹ ਤਾਲਾ ਨੇ ਮੁਕਰਰ ਕੀਤਾ ਹੋਇਆ। ਸਿਰਫ ਅਸੀਂ ਕੋਸ਼ਿਸ਼ ਕਰ ਸਕਦੇ ਹਾਂ, ਔਰ ਉਸ ਕੋਸ਼ਿਸ਼ ਵਿੱਚ ਵੀ ਕਈ ਵਾਰੀ ਕੀ ਹੁੰਦਾ ਹੈ, ਲਿਖਿਆ ਹੋਇਆ ਵੀ ਟਲ ਜਾਂਦਾ ਹੈ, ਲਿਖਿਆ ਹੋਇਆ ਵੀ ਬਦਲ ਸਕਦਾ ਹੈ ਇਨਸਾਨ ਜੇ ਫੋਕਸ ਹੋ ਜਾਏ ਆਪਣੀ ਚੀਜ਼ ਦੇ ਉੱਤੇ, ਆਪਣੀ ਕੰਮ ਦੇ ਉੱਤੇ, ਔਰ ਇਮਾਨਦਾਰ ਹੋਵੇ ਆਪਣੇ ਕੰਮ ਦੇ ਪ੍ਰਤੀ, ਔਰ ਪਰਮਾਤਮਾ ਦਾ ਉਹਦੇ ਤੇ ਹੱਥ ਹੋਵੇ। ਮੈਂ ਇੱਕ ਆਪਣੀ ਬਚਪਨ ਦੀ ਗੱਲ ਸੁਣਾਵਾਂ, ਮੇਰੀ ਮਦਰ ਨੇ ਮੇਰਾ ਹੱਥ ਕਿਸੇ ਨਜੂਮੀ ਨੂੰ ਦਿਖਾਇਆ। ਅਸੀਂ ਨਜੂਮੀ ਨੂੰ ਕਹਿੰਦੇ ਜੋਤਸ਼ੀ, ਜੋਤਸ਼ੀ ਨੂੰ ਮੇਰਾ ਹੱਥ ਦਿਖਾਇਆ ਤੇ ਜੋਤਸ਼ੀ ਨੇ ਸਭ ਕੁਛ ਦੱਸਣ ਤੋਂ ਬਾਅਦ ਇਹ ਨਹੀਂ ਦੱਸਿਆ ਕਿ ਇਹ ਕਲਾਕਾਰ ਬਣੇਗਾ, ਇਹ ਦੱਸਿਆ ਕਿ ਬੜਾ ਹਾਰਡ ਵਰਕ ਕਰਨਾ ਪਏਗਾ, ਇਹਨੂੰ ਜ਼ਿੰਦਗੀ ਦੇ ਵਿੱਚ ਬੜੀ ਮਿਹਨਤ ਕਰਨੀ ਪਏਗੀ। ਇਹ ਉਹ ਮੇਰੀ ਮਾਂ ਨੇ ਪੁੱਛਿਆ ਕਿ ਕੀ ਕੋਈ ਬਾਹਰ ਜਾਣ ਦੀ ਵੀ ਰੇਖਾ ਹੈ ਇਹਦੇ ਹੱਥ ਵਿੱਚ, ਕਦੀ ਵਿਦੇਸ਼ ਵਗੈਰਾ ਵੀ ਜਾ ਸਕੇਗਾ? ਉਹਨੇ ਕਿਹਾ ਨਹੀਂ, ਇਹੋ ਜਿਹੀ ਕੋਈ ਰੇਖਾ ਨਹੀਂ ਹੈ, ਇਹੋ ਜਿਹੀ ਕੋਈ ਲਾਈਨ ਨਹੀਂ ਹੈ ਇਹਦੇ ਹੱਥ ਵਿੱਚ। ਇਹ ਸੁਣ ਕੇ ਮੈਂ ਬੜਾ ਮਾਯੂਸ ਹੋਇਆ, ਔਰ ਜਦੋਂ ਮੈਂ ਥੋੜਾ ਜਿਹਾ ਮਸ਼ਹੂਰ ਹੋਇਆ ਬਿੱਲੂ ਬੱਕਰਾ ਦਾ ਰੋਲ ਮੇਰਾ ਹੋਣ ਤੋਂ ਬਾਅਦ, ਤਾਂ ਆਫਰਾਂ ਆਉਣੀਆਂ, ਮੇਰੇ ਨਾਲ ਦੇ ਬੰਦਿਆਂ ਨੇ ਜਾਣਾ ਬਾਹਰਲੇ ਮੁਲਕਾਂ 'ਚ, ਮੇਰਾ ਨਾ ਚਾਂਸ ਬਣਨਾ। ਫਿਰ ਮੈਂ ਰੱਬ ਨੂੰ, ਜਿਹਨੂੰ ਵੀ ਮੈਂ ਮੰਨਦਾ ਹੈ, ਜਿਸ ਚਾਹੇ ਉਹ ਕੋਈ ਪੀਰ ਹੈ, ਕੋਈ ਪੈਗੰਬਰ ਹੈ, ਚਾਹੇ ਕ੍ਰਿਸ਼ਨ ਜੀ ਹੈ, ਚਾਹੇ ਰਾਮ ਚੰਦਰ ਜੀ ਹੈ, ਚਾਹੇ ਸ਼ਿਵਜੀ ਭਗਵਾਨ ਹੈ, ਕੋਈ ਵੀ ਹੈ, ਜਿਹਨੂੰ ਵੀ ਬੰਦਾ ਮੰਨਦਾ ਹੈ, ਉਹਦੇ ਅੱਗੇ ਜਾ ਕੇ ਮੈਂ ਫਰਿਆਦ ਕਰਨੀ ਕਿ ਹੇ ਸ਼ਿਵਜੀ ਭਗਵਾਨ, ਕਿ ਮੇਰੇ ਹੱਥ ਦੇ ਵਿੱਚ ਬਾਹਰ ਦੀ ਰੇਖਾ ਨਹੀਂ ਹੋ ਸਕਦੀ। ਤੇ ਅੱਜ ਬੁਖਾਰੀ ਸਾਹਿਬ ਇਹੋ ਜਿਹਾ ਸਮੇਂ ਹੈ ਕਿ ਕੋਈ ਇਹੋ ਜਿਹਾ ਮੁਲਕ ਨਹੀਂ ਹੈ ਜਿੱਥੇ ਪੰਜਾਬੀ ਵਸਦੇ ਹੋਣ, ਮੈਂ ਨਾ ਗਿਆ। ਉਹ ਰੇਖਾ ਪਾ ਦਿੱਤੀ ਹੈ ਰੱਬ ਨੇ, ਉਹ ਲਾਈਨ ਪਾ ਦਿੱਤੀ ਹੈ ਹੱਥ ਵਿੱਚ। ਮੈਂ ਗਵਾਹ ਹੈ ਇਸ ਗੱਲ ਦਾ, ਮੈਂ ਇਸ ਗੱਲ ਦਾ ਗਵਾਹ ਹੈ ਕਿ ਜੇ ਤੁਸੀਂ ਆਪਣੇ ਕੰਮ ਨੂੰ ਪਿਆਰ ਕਰਦੇ ਹੋ, ਇਮਾਨਦਾਰ ਹੋ ਆਪਣੇ ਕੰਮ ਦੇ ਪ੍ਰਤੀ, ਹਰ ਉਸ ਪਰਵਰਦਿਗਾਰ ਨੂੰ ਮੰਨਦੇ ਹੋ, ਉਹਦੀ ਦੁਆਵਾਂ ਤੁਹਾਡੇ ਮਾਂ ਬਾਪ ਦੀਆਂ ਦੁਆਵਾਂ ਤੁਹਾਡੇ ਨਾਲ ਹੈ, ਤਾਂ ਕੋਈ ਦੁਨੀਆਂ ਦੀ, ਜੇ ਤੁਸੀਂ ਕਿਸੇ ਪਹਾੜ ਨੂੰ ਵੀ ਧੱਕਾ ਮਾਰਨਾ ਸ਼ੁਰੂ ਕਰ ਦੋ, ਤੁਸੀਂ ਇੱਕ ਦਿਨ ਉਹਨੂੰ ਹਿਲਾ ਦੋਗੇ। ਇਹ ਮੇਰਾ ਦਾਅਵਾ ਹੈ ਬੁਖਾਰੀ ਸਾਹਿਬ, ਮੈਂ ਯਕੀਨ ਨਾਲ ਕਹਿ ਸਕਦਾ ਹੈ। ਮੈਂ ਆਪਣੇ ਬੱਚਿਆਂ ਨੂੰ ਵੀ ਇਹੀ ਗੱਲ ਕਹਿੰਦਾ ਹੈ ਕਿ ਤੁਸੀਂ ਪਹਾੜ ਨੂੰ ਹਿਲਾ ਸਕਦੇ ਹੋ। ਯਕੀਨ ਚਾਹੀਦਾ ਹੈ ਆਪਣੇ ਮਾਂ ਬਾਪ 'ਚ, ਆਪਣੇ ਕੰਮ ਦੇ ਵਿੱਚ, ਔਰ ਉਸ ਪਰਵਰਦਿਗਾਰ ਦੇ, ਉਸ ਮੌਲਾ ਦੇ। ਬਾਕੀ ਬੀਅਨ ਸ਼ਰਮਾ ਜੀ, ਪੰਜਾਬੀ ਤੁਹਾਡੇ ਨਾਲ ਬੜਾ ਪਿਆਰ ਕਰਦੇ ਨੇ, ਅੱਜ ਪੰਜਾਬੀਆਂ ਨੂੰ ਤੁਹਾਡੀਆਂ ਗੱਲਾਂ ਸੁਣ ਕੇ ਬੜਾ ਕੁਛ ਪ੍ਰੇਰਨਾ ਵੀ ਲੱਭ ਰਹੀ ਹੈ, ਬੜਾ ਕੁਛ ਸਿੱਖਣ ਨੂੰ ਵੀ ਮਿਲ ਰਿਹਾ ਹੈ। ਸਾਡੇ ਬਹੁਤ ਚੰਗੇ ਭਾਗ ਜੀ ਸਾਡੇ ਨਾਲ ਮੌਜੂਦ ਹੋ। ਬੀਅਨ ਸ਼ਰਮਾ ਜੀ, ਤੁਹਾਡਾ ਬੋਲਣ ਦਾ ਸਟਾਈਲ ਬੜਾ ਖੂਬਸੂਰਤ ਜਿਹਾ ਹੈ, ਬੜਾ ਨਿਰਾਲਾ ਹੈ। ਇਹ ਖੁਦ ਇੰਨਾ ਹੈ ਜਾਂ ਡਿਵੈਲਪ ਕੀਤਾ ਹੋਇਆ ਵੀ ਕੀ ਮਤਲਬ, ਇਹ ਬੜਾ ਖੂਬਸੂਰਤ ਲੱਗਦਾ ਤੁਹਾਡਾ ਸਟਾਈਲ। ਪਹਿਲਾਂ ਇਹੀ ਸਟਾਈਲ ਮੈਂ ਬਦਮਾਸ਼ੀ ਚ ਕਰਦਾ ਹੁੰਦਾ ਸੀਗਾ, ਵਿਲਨ। ਮੈਂ ਇੱਕ ਡਾਇਲੋਗ ਵਿਲਨ ਦਾ ਆਪਣਾ ਸੁਣਾਉਂਦਾ ਹਾਂ। ਉਹਦੇ ਵਿੱਚ ਕੀ ਹੁੰਦਾ ਹੈ ਕਿ ਜੋ ਇੱਕ ਮੇਰਾ ਭਤੀਜਾ ਹੁੰਦਾ ਹੈ, ਉਹ ਵੀ ਹਿੰਦੀ ਫਿਲਮਾਂ ਚ ਬਹੁਤ ਕੰਮ ਕਰਦਾ ਹੈ, ਉਹ ਵਿਲਨ ਜਿਹੜਾ ਹੁੰਦਾ ਹੈ, ਉਹਨੂੰ ਮੈਂ, ਉਹਦਾ ਮੈਂ ਚਾਚਾ ਹੁੰਦਾ ਹੈ। ਤੇ ਉਹ ਮੈਂ ਜਿਹੜੇ ਉਹਨੂੰ ਸਕੀਮਾਂ ਸੁਣਾਉਂਦਾ ਹੈ, ਉਹਦੇ ਵਿੱਚ ਉਹ ਫੇਲ ਹੁੰਦਾ ਹੈ ਹਰ ਜਗ੍ਹਾ ਤੋਂ। ਹੀਰੋ ਸਾਨੂੰ ਹਰਾਉਂਦਾ ਰਹਿੰਦਾ ਹੈ, ਜਿਹੜਾ ਹੀਰੋ ਹੁੰਦਾ ਫਿਲਮ ਦਾ, ਤਾਂ ਉਹ ਆ ਕੇ ਮੇਰੇ ਤੇ ਬੜਾ ਭੜਕਦਾ ਹੈ ਤੇ ਮੈਨੂੰ ਕਹਿੰਦਾ ਹੈ ਕਿ ਚਾਚਾ ਹੁਣ ਅਸੀਂ ਬਾਹਰ ਕਿਵੇਂ ਨਿਕਲਾਂਗੇ,
कल उस लोकी साडे पिंड दे लोग ही साडे मुंह ते थू थू करेंगे, ये करेंगे, अरे सानू गालां कढ़नगे, लोग हसणगे साडे ते। ते मैं डायलॉग बोलदा है, ना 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 ना, जग हसेगा नहीं और रोएगा, बलवंते दी किस्मत ते, मैं थोड़ा चाचा सका चाचा रंडा चाचा व्यो माता बनके ऐसा पुठा चक्कर चलाऊं, ऐसा पुठा चक्कर चलाऊं के बलवंते दी हवेली दा रोड़ा रोड़ा हथौड़ा बनके वार करो, थोड़ा चाचा रंडा चाचा ए इसी तरह बोलता सिखा मैं पहला। क्या बात, क्या बात, अच्छा जी, बहुत जबरदस्त जी, बड़ा कोई इहदे विच कोई मेरा अपना कुछ नहीं है, मैं उही कह रहे हैं कि परमात्मा गुरु महाराज अपने आप ही थानू एक जर्रे नू, एक तिनके नू, एक गली दे तिनके नू आसमान च पुजा सकता है। उदी गल्ला नू, तिनके दी गल्ला नू ओहो इस तरह कर सकता है कि ताड़िया ही ताड़िया वजन। लोकी जद कह रहे हुंदे हैं कि यार तेनू देख हाले तू डायलॉग नहीं बोलदा, स्क्रीन ते आंदा है ते सानू हासा आना हसना शुरू कर देने। मैं देखता अपनी फिल्म बुखारी साहब, मैनू लगता है यह जा तो कुछ भी नहीं, मैनू तो हसी आ नहीं रही है देख के अपना सीन। ये की ये सब ये जिन्नी भी शोहरत है, ये जिन्नी भी ताड़िया है, ये जिन्ना भी प्यार है, ये सब मालक दा है, ये मेरे मालक दा है। ये जिन्ने भी तुसी लोग हो बुखारी साहब या थोड़े जेड़े पाकिस्तान दे विच मेरे मां प्यो बैठे हैं, भैन भरा बैठे हैं, परजाइयां बैठियां, भाभियां बैठियां, इन सब दे पैरां दा इन्हां दा सदका है। ये सारे दे मैनू चरणा दी असीस मिली हुई है और कुछ नहीं। क्या बात है वीर शर्मा जी, क्या बात है, इतना बड़ा आर्टिस्ट इन्हीं आज दी अल्लाह नवाज जी बड़ी पसंद है जी, क्या बात है जी। मैं नहीं एक एक कोई डायलॉग नहीं बोल रहे, नहीं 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 डायलॉग नहीं, ये थोड़े दिल दिया गल्ला ने, ये तो निकल दिल से निकलिया वीर शर्मा जी, दिल तो निकल दिया, दिल से निकल दिया महसूस हो गया। क्या बात, क्या बात, कौन खा रहे हैं। मैं अपने बच्चों नु कहया कॉलेज विच भी ये जांदे सिगे जी, मैं कह बेटा वहां किसी को ये ना शो करना कि तुम सेलिब्रिटी के बेटे हो, ऐदा हैंकड़बाजी मारोगे या ऐदा कहोगे किसी नू कि हमारा बाप पुलिस में है, सब इंस्पेक्टर है, ये है। मैं उत्थे सड़क ते चपेड़ा मारांगा थोड़े जे गलती होएगी, मेरा ना ना इस्तेमाल करियो, मेरा मेरे विच कुछ नहीं है, ये सब परमात्मा दी देन है, मैं कर्ज ही है, मैं कर्ज लाने हैं रब दे दिते हुए। और बुखारी साहब थोड़ा भी एक कर्ज एक और ऐड हो गया जेड़ा तुसी ये रूप रूप करवाई, मेरे ते पहले ही बहुत कर्ज, शर्मा जी मेरे ते पहले ही बहुत कर्ज। ਸਾਡੇ ਸਾਡੀ ਖੁਸ਼ਕਿਸਮਤੀ ਹੈ ਜੀ ਤੁਸੀਂ ਸਾਡੇ ਨਾਲ ਮੌਜੂਦ ਹੋ, ਅੱਲਾਹ ਤੁਹਾਨੂੰ ਲੰਮੀ ਜ਼ਿੰਦਗੀ ਦੇ। ਤੁਹਾਡੇ ਆ ਜਿਹੜੀ ਸਾਰੀ ਕਨਵਰਸੇਸ਼ਨ ਤੁਹਾਡੇ ਮੇਰੇ ਦਰਮਿਆਨ ਹੋਈ, ਜੋ ਤੁਸੀਂ ਗੱਲਾਂ ਸੁਣਾਈਆਂ ਨੇ, ਇਹ ਬੜਾ ਖੂਬਸੂਰਤ ਸੁਨੇਹਾ ਹੈ ਸਭ ਉਹਨਾਂ ਲੋਕਾਂ ਲਈ ਜਿਹੜੇ ਤੁਹਾਡੇ ਪੱਧਰ ਦੇ ਲੋਕ ਨੇ, ਜਿਹੜੇ ਮੀਡੀਆ ਨਾਲ ਜੁੜੇ ਨੇ ਜਾਂ ਕਿਸੇ ਵੀ ਜਗ੍ਹਾ 'ਤੇ ਕੋਈ ਸੈਲੀਬ੍ਰਿਟੀ ਨੇ। ਬੜੀ ਪਿਆਰੀ ਗੱਲ ਹੈ, ਮੈਂ ਸੋਚ ਰਿਹਾ ਸਾਂ ਤੁਹਾਡੀ ਗੱਲ ਸੁਣਦਿਆਂ, ਐਵੇਂ ਨਹੀਂ 998 'ਚੋਂ ਹਜ਼ਾਰ 'ਚੋਂ ਰੱਬ ਨੇ 998 ਨੰਬਰ ਦੇ ਦਿੱਤੇ, ਇਹ ਅੱਲਾਹ ਪਾਕ ਨੂੰ ਤੁਹਾਡੀ ਇਹ ਆਈ ਸੀ। शूटिंग वास्ते गया हुआ, थोड़े नाल भी मेरी उत्थे गल हुंदी सी यूके, मैनू उत्थे करोना हो गया। अच्छा। मैं उत्थे मैनू करोना हो गया, मैनू नहीं कल्ले नू, साडी सारी टीम नू, पहला एक लेडी नू होया जड़ी उत्थे दी सीगी यूके दी, ऊ तो फिर असी कट्ठे बस विच आंदे जांदे सीगे, सारे नू उन्होंने क्वारंटाइन कर दिता, 14 दिन पहला रखिया, फिर 5 दिन 6 दिन होर रखिया, इस तरह रहे। ते तुसी हैरान हो गए कि उत्थे मैनू पता नहीं लग रहा सीगा
कि मेरा शिवजी महाराज, मेरा मौला, मेरा परवरदिगार कितों कितों मैनू समान भेज रहा, कितों कितों मैनू दवाइया, अननोन बंदे कोई पंजीरी बना के लिया रहा, देसी घी दी सुंड भुन के विच, वड्डी इलायचियां दालचीनिया भुन भुन के, कोई चाह दे पैकेट दे रहा मैनू, कोई नींबू फ्रूट संतरे सेब लिया के दे रहा, कोई कुछ। और वह जिस जगह सानू होटल च ठहराया होया सीगा, उस मैनेजर ने अंग्रेज ने कंप्लेंट कर दी पुलिस नू कि अच्छा इस बंदे कोल ऐदां बंदे बाहरों आ आ के समान दे रहे हैं, ते ये असी अलाउड नहीं करते। मैं कहा जी मैं किसी नू सददा नहीं है, किसी नू पता लग गया, एक नू एक तो हजारा नू पता लग गया भी बंदा साडा बीमार। मैं कहा मेरे महाराज ने, मेरे गुरु महाराज ने, मेरे मौला ने इत्थे पहले ही बंदे पुजाए हुए हैं भी मेरा मेरा मुरीद एक मेरा भगत बीमार पेगा तो उदी हिफाजत करनी है। इस तरह का है मौला, इस तरह का है रब। क्या बात है बीन शर्मा जी, क्या बात है जी। बस ये तुसी चीज जंगल च भी चले जाओगे, जंगल च भी उत्थे भी भुखे नहीं मरोगे, कोई ना कोई भेज देगा, वो क्या बात है, यकीन है। बहुत हाँ सोना। मेनू तुहाडी गल सुन के जी, एक साडे अबद लफ्ज इस्तेमाल करते हैं, अबद अबद अरबी का लफ्ज है, उहदा मन आ जांदा है बन्निआं ते उग्गी घाह, पैरां थल्ले आ के मधी जावे, इंसान खुद नूं इंज कर लैंदा है। तुसीं वाकई मिट्टी होए हो है जी, रब तुहानूं लंबी जिंदगी दे, ये तुहाडी कामयाबी की असल वजह है। असल ये चीज़ा ने रब नूं चीज़ा पसंद नहीं कि अपने आप नूं हीणा समझना, अपने आप एक सूफी करता है, ये सूफी इंज करता है, दरवेश इंज करता है कि सब कुछ ठीक है भी मालिक तू ही है, मैं तो कुछ भी नहीं है, अपने नाद की नफी करना बहुत बड़ी गल है। बीन शर्मा जी अल्लाह तुहानूं सलामती तंदरुस्ती दे। एक मेरे तुसीं इक गोल्ड मैडल की गल की सी, ते एक गोल्ड मैडल बहुत बड़ी प्राप्ति समझा जाता है, बहुत बड़ी, ये बड़ी खुशी का कुछ ठिकाना नहीं होता माँ प्यो का, तुहानू गोल्ड मैडल लभा ते करो अब्बा जी को मार पई, ये मतलब बड़ी मार पे ही मतलब की है कि जी उन्हां नूं तां ये काम पसंद नहीं सीगा। ओ मैनू जिस दिन मैनू ये मिलिया तगमा, मैं लेट आया, 9-10 बज गए, मेरे फादर दरवाजे ते मेरी उड़ीक कर रहे सी, मेरी मां सो चुकी सी कि वैसे मंजे ते पई सी कि नींद कितने आती है मावां नू, ते मेरा फादर दरवाजे ते वेट कर रहे हैं, तो टेलीफोन वगैरह उस वेले मोबाइल सीगे नहीं। मैं आया ते मैं देखा यार दरवाजे ते फादर खड़े हैं, पहले ही मेरा मत्था खनकिया, मैं अज पहन गई है मैनू। मैं अंदर बढ़िया ते उन्होंने कहा मेरी मदर का नाम लेके आवाज मारी कि सुभद्रा आ गया साहब, साहबजादे आ गए हैं, बनाओ इन्हां वास्ते ताजी रोटी, मतलब एकदम मेला जा मार रहे। तो मैं क्या पिता जी मैनू एक गोल्ड मेडल मिलिया, कहिंदे पढ़ाई लिखाई च भी मिलिया कदे कदे तैनू किसे चंगे काम च मिलेगा, यह कुड़ियां दे नाल नचना गाना ये काम शुरू कर दिता है, ये काम है साडा, यह इहदे विच नाम रोशन करेगा, कल नू व्याह शादी होनी है, मैं की कहांगा कि मुंडा ड्रामे करता है ड्रामा, या मुंडा कुड़िया नाल मुंडिया नाल नचदा है, यह तेरी क्वालिफिकेशन, इहदे च मिलिया तैनू गोल्ड मैडल। मेरे फादर नू यह डर सीगा कि यह जे कम्मां दे विच पै के यह अपनी मन मर्जी नाल व्याह शादी करेगा, सब तो वड्डा उन्हां नू यह डर सीगा। और मैं बुखारी साहब यह मन दे विच धार लिया सीगा भी कुछ भी हो जाए, व्याह चाहे जड़ी मर्जी उम्र दे विच होवे, जिथे मेरा मां प्यो कहेगा उथे ही करा, और उस तरह ही होया। मेरी 30 साल दी एज हो गई सी, मेरे तो छोटे भरा दा पहला व्याह हो गया सीगा, मैं नहीं करा रहा सीगा व्याह क्योंकि मैनू कुछ हले हासिल नहीं, मैं कश्मकश विच सीगा कि बॉम्बे शिफ्ट होवां कि इत्थे ही कम करा, क्या करा क्या ना करा, पुलिस दे विच मेरा दिल नहीं लग रहा सीगा, मैं उत्थे फिट नहीं हो रहा सीगा।
ਮਤਲਬ ਉੱਥੇ ਕੀ ਹੈ ਕਿ ਜੋ ਕੰਮ ਮੈਨੂੰ ਦਿੱਤਾ ਜਾਂਦਾ ਸੀਗਾ ਉਹ ਮੈਂ ਟਾਈਮਲੀ ਉਹ ਕੇਸਾਂ ਦਾ ਨਿਪਟਾਰਾ ਨਹੀਂ ਕਰ ਪਾਉਂਦਾ ਸੀਗਾ। ਬੰਦੇ ਖਰਾਬ ਨਹੀਂ ਹੈ ਪੁਲਿਸ ਵਾਲੇ, ਪੁਲਿਸ ਦਾ ਟਾਈਮਲੀ ਬੜਾ ਐਮਰਜੈਂਟ ਕੰਮ ਹੁੰਦਾ ਹੈ ਕਿ ਆਇਆ ਕੇਸ ਉਹਨੂੰ ਨਿਪਟਾਓ ਫਟਾਫਟ। ਮੈਂ ਮੇਰੇ ਕੋਲ ਜੇ ਜਿਹੜਾ ਕੇਸ ਹਫਤੇ ਵਿੱਚ ਹੋਣਾ ਹੁੰਦਾ ਸੀਗਾ ਉਹ 15 ਦਿਨ 20 ਦਿਨ ਲੱਗ ਜਾਂਦੇ ਸੀਗੇ, ਤੇ ਅਫਸਰਾਂ ਤੋਂ ਡਾਂਟ ਪੈਂਦੀ ਸੀਗੀ। ਅੰਦਰ ਵੜਨਾ, ਉਹਨਾਂ ਨੇ ਕਮਰੇ ਚ ਮੈਨੂੰ ਬੁਲਾਉਣਾ ਤੇ ਝਾੜਾਂ ਮਾਰਨੀਆਂ ਵੀ ਇਹ ਕਿਆ ਤੁਮਨੇ ਲਗਾ ਰੱਖਾ ਹੈ, ਆਈ ਵਿਲ ਕਿਕ ਯੂ ਆਊਟ ਫਰੋਮ ਦਾ ਚੰਡੀਗੜ੍ਹ, ਕੈਸਾ ਕਾਮ ਹੈ ਤੁਮਹਾਰਾ, ਤੁਮ ਹਰ ਇੱਕ ਕੇਸ ਕੇ ਉੱਪਰ ਬੈਠ ਜਾਤੇ ਹੋ, ਇੱਕ ਇੱਕ ਮਹੀਨਾ ਲਗਾ ਦੇਤੇ ਹੋ, 20-20 ਦਿਨ ਲਗਾਤੇ ਹੋ ਇੱਕ ਕੇਸ ਕੇ ਉੱਪਰ, ਯੇ ਕਿਆ ਕਰਤੇ ਹੋ, ਯੇ ਨਾਚਣਾ ਗਾਣਾ ਬੰਦ ਕਰੋ, ਇਧਰ ਅਗਰ ਇਤਨੀ ਇਨਕਮ ਹੈ ਤੁਮਹਾਰੀ ਤੋ ਛੋੜ ਕਿਉਂ ਨਹੀਂ ਦੇਤੇ, ਕੋਈ ਜ਼ਰੂਰਤਮੰਦ ਕੋ ਮਿਲੇ ਯੇ ਨੌਕਰੀ ਛੋੜ ਦੋ, ਯੇ ਇਸ ਤਰ੍ਹਾਂ ਝਾੜਾਂ ਪੈਂਦੀਆਂ ਸੀਗੀਆਂ। ਤੇ ਫਿਰ ਅਲਟੀਮੇਟਲੀ ਫਿਰ ਮੈਨੂੰ ਛੱਡਣੀ ਪਈ ਜੋਬ, ਛੱਡ ਦਿੱਤੀ। ਤਾਂ ਗੋਲਡ ਮੈਡਲ ਵਗੈਰਾ ਤਾਂ ਜੀ ਜੋ ਉਹ ਬਚਪਨ ਦਾ ਸੀਗਾ, ਹੁਣ ਇਸ ਸਮੇਂ ਦੀ ਜਿਹੜੀ ਖੁਸ਼ਖਬਰੀ ਹੈ ਉਹ ਇਹ ਹੈ ਕਿ ਜਿਹੜੀ ਇਹ ਸਾਡੀ ਪੰਜਾਬ ਸਰਕਾਰ ਹੈ ਇਹ ਮੈਨੂੰ ਸਟੇਟ ਅਵਾਰਡ ਦੇ ਰਹੀ ਹੈ, ਸ਼੍ਰੋਮਣੀ ਕਲਾਕਾਰ, ਏਦਾਂ ਉਹਨਾਂ ਨੇ ਉਹਦਾ ਹੈਡਿੰਗ ਬਣਾਇਆ, ਸ਼੍ਰੋਮਣੀ ਕਲਾਕਾਰ ਦਾ ਬਣਾਇਆ, ਤੇ 2019 ਦਾ ਉਹਨਾਂ ਨੇ ਮੈਨੂੰ ਸਟੇਟ ਅਵਾਰਡ ਅਨਾਊਂਸ ਕੀਤਾ ਹੋਇਆ। ਤੇ ਹਲੇ ਉਹ ਮਹਾਰਾਜ ਹਲੇ ਅਨਾਊਂਸ ਹੀ ਹੋਇਆ, ਮਿਲਿਆ ਨਹੀਂ ਹੈ, ਕਰੋਨਾ ਕਰਕੇ ਪਤਾ ਨਹੀਂ ਡਿਲੇ ਹੁੰਦਾ ਜਾ ਰਿਹਾ ਉਦੋਂ ਤੱਕ ਇਹ ਸਰਕਾਰ ਨਾ ਬਦਲ ਜਾਏ। ਮੈਨੂੰ ਪਰ ਇਨ ਅਵਾਰਡਾਂ ਤੋਂ ਜ਼ਿਆਦਾ ਅਵਾਰਡ ਮਿਲਦਾ ਹੈ ਤੁਹਾਡੇ ਲੋਕਾਂ ਤੋਂ, ਜਦੋਂ ਸੜਕ ਤੇ ਚੱਲਦਾ ਕੋਈ ਬੰਦਾ ਜਾਂ ਜਦੋਂ ਮੈਂ ਬਾਹਰ ਜਾਂਦਾ ਹੈ ਨਾ ਜੀ, ਉੱਥੇ ਮਿਲਦਾ ਹੈ ਅਵਾਰਡ। ਮੈਂ ਕੈਨੇਡਾ ਇੱਕ ਨਾਟਕ ਕਰਨ ਗਿਆ, ਉੱਥੇ ਇੱਕ ਲੇਡੀ ਮੈਨੂੰ ਮਿਲੀ, ਉਹ ਲੇਡੀ ਮਿਲੀ ਕਹਿੰਦੀ ਉਹ ਭਾਜੀ ਉਹ ਚੱਪਾ ਭਾਜੀ ਜੱਫੀ ਪਾ ਲਈ, ਜੱਫੀ ਪਾ ਕੇ ਮੈਨੂੰ ਅੱਛਾ ਜੀ, ਫਿਰ ਰੋਣ ਲੱਗ ਪਈ। ਬੜੀ ਫੈਸ਼ਨੇਬਲ ਲੇਡੀ, ਪੂਰੀ ਜਿੱਦਾਂ ਫੈਸ਼ਨ ਪੈਂਟ ਸ਼ਰਟ ਪਾਈ ਹੋਈ, ਉਹ ਭਾਜੀ ਭਾਜੀ ਉਹ, ਮੈਂ ਕਿਹਾ ਜੀ ਭੈਣ ਜੀ ਦੱਸੋ ਕੀ ਗੱਲ। ਮੈਂ ਸੋਚਿਆ ਕੋਈ ਰਿਸ਼ਤੇਦਾਰ ਹੋਏਗੀ ਦੂਰ ਪਾਰ ਦੀ ਜਿਹੜੀ ਇੰਨਾ ਪਿਆਰ ਨਾਲ, ਕਹਿੰਦੀ ਤੁਸੀਂ ਸਾਡੇ ਬੱਚਿਆਂ ਨੂੰ ਪੰਜਾਬੀ ਫਿਲਮ ਦੇਖਣਾ ਲਾ ਦਿੱਤਾ, ਪਹਿਲਾਂ ਸਾਡੇ ਬੱਚੇ ਪੰਜਾਬੀ ਫਿਲਮ ਨਹੀਂ ਹਿੰਦੀ ਫਿਲਮ ਵੀ ਨਹੀਂ ਦੇਖਦੇ ਸੀਗੇ, ਇੰਗਲਿਸ਼ ਹਾਲੀਵੁੱਡ ਦੀਆਂ ਫਿਲਮਾਂ ਦੇਖਦੇ ਸੀ, ਹੁਣ ਇਹ ਆ ਕੇ ਸਾਨੂੰ ਦੱਸਦੇ ਹੈ ਕਿ ਮੰਮੀ ਇਹ ਫਿਲਮ ਲੱਗੀ ਹੋਈ ਹੈ ਜਾ ਕੇ ਦੇਖ, ਤੇ ਕਈ ਵਾਰ ਦੁਬਾਰਾ ਦੇਖ ਲੈਂਦੇ ਹੈ, ਇੱਕ ਵਾਰੀ ਆਪ ਦੇਖ ਆਉਂਦੇ ਇੱਕ ਵਾਰੀ ਸਾਡੇ ਨਾਲ ਦੇਖਦੇ, ਕਹਿੰਦੀ ਅਸੀਂ ਤੁਹਾਡੇ ਇਹ ਮਿਲਦੇ ਹੈ ਅਵਾਰਡ। ਬੁਖਾਰੀ ਸਾਹਿਬ ਇਹ ਅਵਾਰਡ ਹੈ ਜਿਹੜਾ ਤੁਸੀਂ ਮੈਨੂੰ ਰੂਬਰੂ ਕਰ ਰਹੇ ਹੋ ਮੇਰੇ ਮੇਰੇ ਭਰਾਵਾਂ ਨਾਲ ਭੈਣਾਂ ਨਾਲ, ਇਹ ਹੈ ਅਵਾਰਡ। ਇਹ ਸਟੇਟ ਅਵਾਰਡ ਤੋਂ ਵੀ ਇੰਟਰਨੈਸ਼ਨਲ ਅਵਾਰਡ ਦਿੱਤਾ ਹੈ ਅੱਜ ਤੁਸੀਂ, ਔਰ ਮੈਂ ਇਹਨੂੰ ਕਬੂਲ ਕਰਦਾ ਹੈ, ਸਿਰ ਚੁਕਾ ਕੇ ਕਬੂਲ ਕਰਦਾ ਹੈ ਇਹ ਜਿਹੜਾ ਅਵਾਰਡ ਤੁਸੀਂ ਦੇ ਰਹੇ ਹੋ। ਪੀਐਨ ਸ਼ਰਮਾ ਜੀ ਤੁਸੀਂ ਡਿਜ਼ਰਵ ਕਰਦੇ ਹੋ, ਸਾਰੇ ਪੰਜਾਬੀ ਪਾਕਿਸਤਾਨ ਵਿੱਚ ਵੀ ਭਾਰਤ ਵਿੱਚ ਵੀ ਪੰਜਾਬੀ ਤੁਹਾਡੇ ਨਾਲ ਦੁਨੀਆ ਜਿੱਥੇ ਵੀ ਵਸਦੇ ਨੇ ਤੁਹਾਨੂੰ ਤੁਹਾਨੂੰ ਪਿਆਰ ਕਰਦੇ। ਤੁਸਾਂ ਨੇ ਇੱਕ ਪੰਜਾਬ 'ਚ ਬੜੀ ਖੂਬਸੂਰਤ ਤਸਵੀਰ ਦਿਖਾਈ ਹੈ ਦੁਨੀਆ ਨੂੰ, ਅਸੀਂ ਸਾਰੇ ਪੰਜਾਬੀ ਤੁਹਾਡੇ 'ਤੇ ਮਾਣ ਕਰਨੇ ਹਾਂ ਜੀ, ਇਹ ਤੁਸੀਂ ਡਿਜ਼ਰਵ ਕਰਦੇ ਹੋ, ਇਹ ਵਾਰਡ ਤੱਕ ਜਿਹੜੀ ਚੀਜ਼ਾਂ ਨੇ ਅਤੇ ਉਹ ਕੋਈ ਅਹਿਮੀਅਤ ਨਹੀਂ, ਅਸਲ ਚੀਜ਼ ਮੁਹੱਬਤ ਦਿਲ ਦੇ ਵਿੱਚ ਜਿਹੜੀ ਮੁਹੱਬਤ ਹੈ ਉਹ ਵੀ ਉਹ ਬਹੁਤ ਜ਼ਿਆਦਾ ਇੱਜ਼ਤ ਇਹਤਰਾਮ ਤੁਹਾਡਾ ਜਿਹੜਾ, ਤੁਸੀਂ ਮਾਂ ਬੋਲੀ ਲਈ ਇੰਨਾ ਕੰਮ ਕੀਤਾ ਹੈ। ਮਾਂ ਬੋਲੀ ਤੋਂ ਮੈਨੂੰ ਯਾਦ ਆ ਰਿਹਾ ਜੀ, ਤੁਸੀਂ ਕਿਉਂਕਿ ਦਿੱਲੀ 'ਚ ਰਹੇ ਅਤੇ ਘਰ ਦੇ ਵਿੱਚ ਬਾਲਪਣੇ ਦੀ ਗੱਲ ਕਰੀਏ ਬਚਪਨ ਦੀ, ਘਰ ਦੇ ਵਿੱਚ ਮਤਲਬ ਫਿਰ ਹਿੰਦੀ ਬੋਲਦੇ ਸੀ ਜਾਂ ਪੰਜਾਬੀ 'ਚ ਗੱਲਾਂ ਕਰਦੇ ਸੀ ਅੰਮੀ ਅੱਬਾ ਨਾਲ? ਤੁਸੀਂ ਨੇ ਘਰ ਦੇ ਵਿੱਚ ਮਾਂ ਪਿਓ ਜਾਂ ਜਦੋਂ ਪਿੰਡ ਅਸੀਂ ਆਪਣੇ ਨਾਨਕੇ ਆਉਣਾ ਆਪਣੇ ਦਾਦਕੇ ਆਉਣਾ, ਇੱਥੇ ਤਾਂ ਪਿੰਡ ਦੇ ਵਿੱਚ ਪੰਜਾਬੀ ਹੀ ਬੋਲਦੇ ਸੀਗੇ, ਪਰ ਫਿਰ ਵੀ ਸਾਡੀ ਜਿਹੜੀ ਜ਼ਿਆਦਾ ਵਾਰਤਾਲਾਪ ਜ਼ਿਆਦਾ ਗੱਲਬਾਤ ਹਿੰਦੀ ਵਿੱਚ ਹੀ ਹੁੰਦੀ ਸੀਗੀ। ਤੇ ਜਦੋਂ ਇੱਥੇ ਪੰਜਾਬ ਦੇ ਵਿੱਚ ਆਇਆ ਮੈਨੂੰ ਕੰਮ ਮਿਲਣਾ ਸ਼ੁਰੂ ਹੋਇਆ ਤੇ ਮੇਰੇ ਵਾਸਤੇ ਪ੍ਰੋਬਲਮ ਸੀਗੀ, ਮੈਂ ਮੇਰੀ ਚੱਲ ਹਿੰਦੀ ਦੀ ਥੋੜੀ ਬਹੁਤ ਝਲਕ ਆਉਂਦੀ ਸੀਗੀ, ਪਰ ਇਹ ਜ਼ਰੂਰੀ ਨਹੀਂ ਹੁੰਦਾ ਕਿ ਜੇ ਝਲਕ ਆਉਂਦੀ ਹੈ ਤੇ ਬੰਦਾ ਉਹਨੂੰ ਠੀਕ ਨਹੀਂ ਕਰ ਸਕਦਾ। ਕੋਈ ਵੀ ਚੀਜ਼
कोई मैं कहता है जे एक मैं की थोनू की दसा तुसी तो बच्चों पढ़ाते हो तजर्बेकार अन्ने बंदे क्रिकेट खेल रहे हैं जो नवीन नबीने है वह जे क्रिकेट खेल सकते मैं हिंदी बोलने वाला पंजाबी नहीं बोल सकता है ना मतलब ये कोई चीज नहीं है जो बंदे तो ये ओही मैं कहा ना फोकस हो गए जे वो बंदा उस चीज नू हासिल करना चाहता हो तो कर लेता है उधर विच कोई मुश्किल मुश्किलात नहीं होती है ये सारी चीजा फिर कुदरत भी हेल्प करती है थोड़ी बहुत सोहनिया गल्ला सुनने को मिल रही ने जी साढ़े नाल बी एन शर्मा जी मौजूद ने बहुत बड़े आर्टिस्ट ने बहुत बड़े कॉमेडी के साइंसदान हकीकत है जी बहुत बड़ी निमिरता है तुहाडी आज दी है मैं एक सवाल देना चाहता जो बाहर निकलते हो फैमिली के नाल तुसी मतलब तुहाडे बीवी ने तुहाडे बच्चे ने तुसी नाल होवो ते लोग मिलदे किस तरह का उन्हां दा हुंदा वे मतलब वो फिल्म तां जेन च चल रहा हुंदा वे जिवें मेरे जेन च आ रहा शैंपियन दी मैं जानदा ही नहीं मैनू लेके कोई जांदा नहीं जी पा अकेले ही जांदे मैं हां मैं मेरा जे मैं यकीन नाल याद करके बोला ते मैं कोई तकरीबन ये चल रहे है एक ही 18 17 18 18 या 15 साल तो मैं 2 रुपए की भी कोई चीज अपने हाथी खरीदी नहीं है कदी खरीदी नहीं है बाहर नहीं जा सकता बाहर जाता है तो लोग चाहे जिनी मर्जी टोपी ला ला एनक ला ला लोग पछाण लेंगे फिर कमेंट करते हैं पिछो बोलते हैं एक बारी चलो छोटे काफी पुरानी गल याद आई जदों बिल्लू बकरे मेरे बच्चे होंगे ने 8वीं च पढ़ते सी ते लेट हो गए ते मैं मेरे को होंगे ना मोटरसाइकिल सीगा बाइक सीगी ते मैं बाइक ते इन्हों बिठाया तिना नू मैं क्या तुहानू स्कूल छड़े आंदा ते तुसी लेट हो गए मैं स्कूल दे अंदर तक छड़ के आ गया ते दूसरे तीसरे दिन फिर मेरे मैं वेला सीगा मैं क्या चलो बच्चो आओ तुम्हें झूठे दवा मैं थानू लैके चला इधर ते मोटरसाइकिल ते स्कूल कहते नहीं पापा हम नहीं आपके साथ जाएंगे मैं क्या की होया कहिंदा स्कूल दे विच बच्चे छेड़दे हैं भी बिल्लू बकरे दे मुंडे हैं ये बिल्लू बकरे दे मुंडे हैं बार बार एदम वाजा मारदे हैं ओए बिल्लू बकरे के लड़के ओ बिल्लू बकरे के लड़के एदम वाजा मारदे हैं तभी हमारे साथ एक बारी वाइफ दे नाल मैं इत्थे बड़ा अच्छा शॉपिंग मॉल है सैक्टर 17 है उन्हूं कहिंदे हैं सैक्टर 17 दे विच मैं वाइफ नाल जा रहा सीगा उन्दे ना मेरी एक फिल्म आई मामला गड़बड़ गड़बड़ उदे विच एक डायलॉग बड़ा मशहूर होया कि भैनजी ओ भैनजी ओए एदा मैं बोलिया सीगा ते और ते मैं और मेरी वाइफ जा रहे ते पिछो यंग मुंडे 4-5 पिछो मैनू आवाज मारी भैनजी ओ भैनजी तो मेरी वाइफ ने मुड़ के देखे मैं क्या तेनू नहीं मैनू कह रहे कहिंदे थोनू भैन जी कह रहे मैं क्या ये रोल किया सीगा उस करके मैनू ये भैन जी कह रहे तो मतलब एदा चलो ये कई बार हुण बच्चे मेरी बेटी कहिंदी पापा सैर के लिए चलते हैं तो 2-3 साल पहला 4-4:30 बजे सवेरे मैं सैर नू मैं क्या चलो चले कैप लाई हुई मूंह भी ढकिया हुआ हल्का हल्का चल रहे पर मैं गल्लां कर रहा सी गलती मेरी ये सी मैं बेटी नाल गल्लां कर रहा सी पिछों एक लड़की निकली थोड़ा जा अगे जाके और रुक गई मैं अपनी बेटी नूं कहा मैं कहा जिहड़ी रुकी है इहने पछाण लिया मैनूं कहिंदी नहीं पापा अंधेरे में आपको कैसे पहचान लिया ज्यों ही असीं कोल नूं आए कहिंदी अंकल आप वही हो ना मैं कहा हाँ वो ही हूं कहिंदी एक हो जाए ओ सेल्फी ये तो इन चीजा तो इन वैसे है तो पब्लिक दी वजह तो ही है असी लोग जितने भी जो कुछ भी बने हैं या बन रहे हैं या कर रहे हैं पब्लिक वास्ते ही कर रहे हैं पर फिर भी की है कि लोग देखते भी नहीं है एक बारी मैं अपनी वाइफ नू चेकअप कराने वास्ते इत्थे साडे
बहुत वड्डा हॉस्पिटल है सेक्टर 16 ਦੇ ਵਿੱਚ ਜਨਰਲ ਹਸਪੀਟਲ ਹੈ ਉੱਥੇ ਮੈਂ ਗਿਆ ਮੇਰੇ ਡਾਕਟਰ ਵਗੈਰਾ ਵਾਕਫ ਸੀਗੇ ਤੇ ਮੈਂ ਉਹਨਾਂ ਨੂੰ ਵਾਈਫ ਨੂੰ ਲੈ ਕੇ ਗਿਆ ਤੇ ਇੱਕ ਬੰਦਾ ਆਪਣੀ ਮਾਂ ਨੂੰ ਬਜ਼ੁਰਗ ਮਾਂ ਨੂੰ ਸਟ੍ਰੈਚਰ ਤੇ ਪਈ ਉਹਦੀ ਮਦਰ ਤੇ ਉਹ ਏਦਾਂ ਗਲੂਕੋਸ ਲੱਗਿਆ ਉਹ ਲੈ ਕੇ ਆ ਰਿਹਾ ਮੈਨੂੰ ਦੇਖਿਆ ਉਹ ਭਾਜੀ ਭਾਜੀ ਇੱਕ ਮਿੰਟ ਸੈਲਫੀ ਉਹ ਮੈਂ ਕਿਹਾ ਯਾਰ ਮਾਂ ਦਾ ਖਿਆਲ ਕਰ ਤੂੰ ਸੈਲਫੀ ਬਾਅਦ ਚ ਕਰ ਲਈ ਉਹ ਕਹਿੰਦਾ ਇਹ ਤਾਂ ਸਾਡਾ ਰੋਜ਼ ਦਾ ਕਿੱਤਾ ਹੈ ਤੁਸੀਂ ਕਦੀ ਕਦੀ ਆਉਂਦੇ ਮਤਲਬ ਲੋਕ ਇਸ ਤਰ੍ਹਾਂ ਵੀ ਹੈ ਤਾਂ ਫਿਰ ਇਹ ਜੀ ਹਾਂ ਇਹ ਪਿਆਰ ਹੈ ਜਾਂ ਜੋ ਵੀ ਹੈ ਇੱਕ ਵਾਰ ਦੀ ਪੁਰਾਣੀ ਬਹੁਤ ਪੁਰਾਣੀ ਗੱਲ ਜਦੋਂ ਮਤਲਬ ਵਿਲਨ ਦੇ ਰੋਲ ਕਰਦਾ ਸੀਗਾ ਇੱਕ ਪਿੰਡ ਚ ਅਸੀਂ ਬੈਠੇ ਇੱਕ ਬੰਦਾ ਆਇਆ ਹਰੇ ਰੰਗ ਦੀ ਬਿਲਕੁਲ ਗ੍ਰੀਨ ਕਲਰ ਦੀ ਉਹਨੇ ਸ਼ਰਟ ਪਾਈ ਹੋਈ ਗ੍ਰੀਨ ਕਲਰ ਦਾ ਚਾਦਰਾ ਔਰ ਇਸ ਤਰ੍ਹਾਂ ਉਹ ਪਾਇਆ ਹੋਇਆ ਜਿੱਦਾਂ ਪਿਸਤੌਲ ਪਾਈ ਦੀ ਹੈ ਨਾ ਉਹ ਪਾਇਆ ਹੋਇਆ ਇਸ ਤਰ੍ਹਾਂ ਗਲੇ ਦੇ ਵਿੱਚ ਮੈਨੂੰ ਲੱਗਿਆ ਕਿ ਪਿਸਟਲ ਵਗੈਰਾ ਹੀ ਨਾ ਪਾਈ ਹੋਈ ਪਰ ਸੀਗਾ ਉਹ ਕੈਮਰਾ ਛੋਟਾ ਕੈਮਰਾ ਹੁੰਦਾ ਨਾ ਉਹ ਪਾਇਆ ਹੋਇਆ ਆ ਕੇ ਮੇਰੇ ਕੋਲ ਆ ਕੇ ਕਹਿੰਦਾ ਭਾਜੀ ਸਤਿ ਸ੍ਰੀ ਅਕਾਲ ਮੈਂ ਕਿਹਾ ਸਤਿ ਸ੍ਰੀ ਅਕਾਲ ਵੀਰ ਜੀ ਕੀ ਹਾਲ ਹੈ ਕਹਿੰਦਾ ਠੀਕ ਕਹਿੰਦਾ ਜੀ ਫੋਟੋ ਕਰਨੀ ਸੀਗੀ ਤੁਹਾਡੇ ਨਾਲ ਮੈਂ ਕਿਹਾ ਕਰੋ ਕਰੋ ਉਹਨੇ ਜੀ ਉਹਦੇ ਵਿੱਚੋਂ ਤਦ ਮੈਨੂੰ ਪਤਾ ਲੱਗਿਆ ਇਹ ਕੈਮਰਾ ਉਹਨਾਂ ਉਹਦੇ ਵਿੱਚੋਂ ਕੱਢਿਆ ਤੇ ਕਿਸੇ ਨੂੰ ਉਸ ਫੋਨ ਵਾਲਾ ਕੈਮਰਾ ਨਹੀਂ ਸੀਗਾ ਉਦੋਂ ਉਹ ਦੂਸਰਾ ਸੀਗਾ ਉਦੋਂ ਕਿਸੇ ਨੂੰ ਦਿੱਤਾ ਉਹਨਾਂ ਨੇ ਫੋਟੋ ਖਿੱਚੀ ਮੈਂ ਕਿਹਾ ਮੈਨੂੰ ਜਾਣਦਾ ਵੀ ਹੈ ਮੈਂ ਕੌਣ ਹੈ ਕਹਿੰਦਾ ਜਾਂ ਤਾਂ ਤੁਹਾਡਾ ਨਾਂ ਗੁੱਗੂ ਗਿੱਲ ਹੈ ਜਾਂ ਜੋਗਰਾਜ ਮਤਲਬ ਉਹਦੇ ਨਾ ਉਹ ਹੀਰੋ ਸੀਗੇ ਜੋਗਰਾਜ ਔਰ ਗੁੱਗੂ ਗਿੱਲ ਉਹਨੂੰ ਮੇਰਾ ਨਾਂ ਨਹੀਂ ਪਤਾ ਸੀਗਾ ਹੈ ਤੇ ਕਹਿੰਦਾ ਜੀ ਜਾਂ ਤਾਂ ਤੁਹਾਡਾ ਨਾਂ ਗੁੱਗੂ ਗਿੱਲ ਹੈ ਜਾਂ ਜੋਗਰਾਜ ਹੋਵੇਗਾ ਔਰ ਮੈਂ ਕਿਹਾ ਅੱਛਾ ਠੀਕ ਹੈ ਵੈਰੀ ਗੁੱਡ ਫੋਟੋ ਕਰਾਈ ਚਲੋ ਠੀਕ ਹੈ ਹੁਣ ਇਸ ਤਰ੍ਹਾਂ ਕਈਆਂ ਨੂੰ ਕਈ ਤਾਂ ਇਸ ਤਰ੍ਹਾਂ ਇਸ ਕਰਕੇ ਫੋਟੋ ਕਰਾਉਂਦੇ ਹੈ ਕਿ ਉਹਨੇ ਕਰਾਈ ਹੈ ਉਸ ਬੰਦੇ ਨੇ ਕਰਾਈ ਹੈ ਮੈਂ ਵੀ ਕਰਾਉਣੀ ਹੈ ਇੱਕ ਮਾਲ ਦੇ ਵਿੱਚ ਅਸੀਂ ਕਿਸੇ ਫਿਲਮ ਦੇ ਪ੍ਰੀਮੀਅਰ ਵਾਸਤੇ ਗਏ ਇੱਕ ਬੰਦੇ ਨੇ ਕਿਹਾ ਸਰ ਇੱਕ ਫੋਟੋ ਹੋ ਜਾਏ ਮੈਂ ਕਿਹਾ ਕਰ ਲਓ ਤਾਂ ਉਹ ਕਰਨ ਲੱਗੇ ਉਹ ਬੰਦਾ ਇੱਕ ਉਹਦਾ ਦੋਸਤ ਹੋਰ ਸੀਗਾ ਉਹ ਕਹਿੰਦਾ ਪਹਿਲਾਂ ਮੇਰੀ ਉਹ ਕਹਿੰਦਾ ਨਹੀਂ ਪਹਿਲਾਂ ਮੇਰੇ ਨਾਲ ਏਦਾਂ ਕਿਹਾ ਮੈਂ ਕਿਹਾ ਇੱਕ ਇੱਕ ਕਰਕੇ ਯਾਰ ਸਭ ਕੇ ਸਾਥ ਹੋ ਜਾਏਗੀ ਕਰ ਲਓ ਕਹਿੰਦਾ ਇੱਕ ਨੇ ਕਰ ਲਈ ਮੈਂ ਕਿਹਾ ਆਓ ਆਪ ਕਹਿੰਦਾ ਨਹੀਂ ਨਹੀਂ ਬਸ ਹੋ ਗਈ ਕਹਿੰਦਾ ਇਸ ਕਾ ਕੈਮਰਾ ਨਾ ਇਸ ਲਈ ਇਹ ਤੜੀ ਦਿਖਾ ਰਿਹਾ ਇਸ ਨੇ ਪਹਿਲੇ ਕਰਾ ਲਈ ਹੈ ਮੈਂ ਆਪ ਕਰਾ ਮੈਂ ਕਿਹਾ ਮੇਰਾ ਕੀ ਕਸੂਰ ਹੈ ਯਾਰ ਮੇਰੇ ਨਾਲ ਕਰਾ ਲੈ ਉਹਨੇ ਪਹਿਲਾਂ ਕਰਾ ਲਈ ਹੈ ਕੋਈ ਗੱਲ ਨੀ ਤੂੰ ਕਰਾ ਉਹ ਮੰਨੇ ਜੀ ਉਹਨੇ ਕਰਾਈ ਨੀ ਫੋਟੋ ਬਹੁਤ ਸੋਹਣੀਆਂ ਗੱਲਾਂ ਜੀ ਸਾਨੂੰ ਸੁਣਨ ਨੂੰ ਮਿਲ ਰਹੀਆਂ ਨੇ ਅੱਜ ਸਾਡੇ ਨਾਲ ਮੌਜੂਦ ਨੇ ਜੀ ਬੀ ਐਨ ਸ਼ਰਮਾ ਜੀ ਬੀ ਐਨ ਸ਼ਰਮਾ ਜੀ ਖਾਣ ਪੀਣ ਚ ਕੀ ਪਸੰਦ ਕਰਦੇ ਹੋ ਮੈਂ ਜੀ ਸਾਦਾ ਖਾਂਦਾ ਮਤਲਬ ਪਿਓਰ ਜਿਹਨੂੰ ਕਹਿੰਦੇ ਵੈਜੀਟੇਰੀਅਨ ਹੈ ਕਦੀ ਅੰਡਾ ਮੀਟ ਸ਼ਰਾਬ ਯੇ ਵੋ ਇਨ ਚੀਜ਼ਾਂ ਦਾ ਪਰਹੇਜ਼ ਕਰਦਾ ਹੈ ਔਰ ਦਾਲ ਸਬਜ਼ੀ ਕੋਈ ਵੀ ਮਿਲਦੀ ਹੈ ਉਹਨੂੰ ਨੱਕ ਨਹੀਂ ਚੜਾਉਂਦਾ ਹੈ ਨੱਕ ਮੂੰਹ ਨਹੀਂ ਚੜਾਉਂਦਾ ਮੇਰੇ ਬੱਚੇ ਕਰਦੇ ਹੈ ਇਸ ਤਰ੍ਹਾਂ ਵੀ ਕਿਆ ਬਣਾਇਆ ਮੰਮੀ ਉਹ ਕਹੇ ਕਿ ਘੀਆ ਬਣਾਇਆ ਕੱਦੂ ਬਣਾਇਆ ਜਾਂ ਉਹ ਹਰੀ ਦਾਲ ਹੁੰਦੀ ਹੈ ਮੂੰਗੀ ਦੀ ਦਾਲ ਬਣਾਈ ਹੈ ਉਹ ਰੋਜ਼ ਹੀ ਆਪ ਇਹ ਬਣਾ ਲੈਂਦੇ ਰੋਜ਼ ਜਿਹੜੀ ਵੀ ਸਬਜ਼ੀ ਹੋਏਗੀ ਉਹਨੂੰ ਉਹ ਏਦਾਂ ਕਹਿਣਗੇ ਤਾਂ ਮੈਂ ਦੇਖ ਦੇਖ ਕੇ ਹੈਰਾਨ ਹੋ ਰਿਹਾ ਹੁੰਦਾ ਹੈ ਕਿ ਦੇਖੋ ਇਹਨਾਂ ਨੂੰ ਇਹ ਸਾਗ ਸਬਜ਼ੀ ਦੀ ਕੀਮਤ ਦਾ ਪਤਾ ਨਹੀਂ ਹੈ ਇਹ ਰੱਬ ਨੇ ਇਹ ਚੀਜ਼ਾਂ ਜਦੋਂ ਡਾਕਟਰ ਕਹਿੰਦਾ ਹੈ ਕਿ ਇਹ ਚੀਜ਼ ਖਾਇਆ ਕਰੋ ਇਹ ਚੀਜ਼ ਖਾਇਆ ਕਰੋ ਫਿਰ ਖਾਂਦੇ ਹੈ ਜੇ ਸਾਡੇ ਬਜ਼ੁਰਗਾਂ ਨੇ ਪਹਿਲਾਂ ਹੀ ਲਿਖਿਆ ਹੋਇਆ ਕਿ ਜੋ ਚੀਜ਼ਾਂ ਸਾਡੇ ਕਿਚਨ ਦੇ ਵਿੱਚ ਹੈ ਨਾ ਬੁਖਾਰੀ ਸਾਹਿਬ ਇਹ ਅੰਗਰੇਜ਼ਾਂ ਨੂੰ ਹੁਣ ਪਤਾ ਲੱਗ ਰਹੀਆਂ ਹਲਦੀ ਦਾ ਉਹਨਾਂ ਨੂੰ ਪਤਾ ਮੈਂ 1998 ਦੇ ਵਿੱਚ 1998 ਵਿੱਚ ਜਦ ਪਹਿਲੀ ਵਾਰ USA ਗਿਆ ਉੱਥੇ ਮੈਂ ਸਬਜ਼ੀਆਂ ਖਾਵਾਂ ਤੇ ਹਲਦੀ ਨਹੀਂ ਪਾਈ ਅੰਗਰੇਜ਼ ਲੋਕਾਂ ਨੂੰ ਹਲਦੀ ਦਾ ਪਤਾ ਹੀ ਨਹੀਂ ਸੀਗਾ ਦਾਲਚੀਨੀ ਲੌਂਗ ਇਲਾਇਚੀ ਵੱਡੀ ਇਲਾਇਚੀ ਉਹ ਕਲੌਂਜੀ ਇਹ ਚੀਜ਼ਾਂ
ਇਹ ਅਸੀਂ ਅਚਾਰਾਂ ਚ ਪਾਉਂਦੇ, ਇਹ ਅਸੀਂ ਹਰੇਕ ਦਾਲ ਸਬਜ਼ੀ ਚ ਪਾਉਂਦੇ। ਉਹਨਾਂ ਨੂੰ ਨਹੀਂ ਪਤਾ ਸੀਗਾ, ਸਾਡੇ ਬਜ਼ੁਰਗਾਂ ਨੇ ਇਹ ਚੀਜ਼ਾਂ ਪਹਿਲਾਂ ਇਜਾਦ ਕੀਤੀਆਂ ਹੋਈਆਂ, ਸਾਨੂੰ ਇਹਨਾਂ ਦੀ ਵੈਲਿਊ ਨਹੀਂ, ਸਾਨੂੰ ਆਪਣੇ ਬਜ਼ੁਰਗਾਂ ਦੀ ਵੈਲਿਊ ਨਹੀਂ ਪਤਾ। ਅਸੀਂ ਲੋਕ ਆਪਣੇ ਬਜ਼ੁਰਗਾਂ ਨੂੰ ਸਾਂਭਦੇ ਨਹੀਂ। ਮੈਂ ਇਹੀ ਦਰਖਵਾਸਤ ਕਰਾਂਗਾ ਸਾਰੇ ਦੇਖਣ ਵਾਲਿਆਂ ਨੂੰ, ਆਪਣੇ ਬਜ਼ੁਰਗਾਂ ਨੂੰ ਕੀਮਤੀ ਸਮਾਨ ਸਮਝੋ। ਜਿਸ ਤਰ੍ਹਾਂ ਅਸੀਂ ਕੀਮਤੀ ਸਮਾਨ ਨੂੰ, ਸੋਨੇ ਨੂੰ, ਚਾਂਦੀ ਨੂੰ, ਹੀਰੇ ਜਵਾਹਰਾਤ ਨੂੰ ਛੁਪਾ ਛੁਪਾ ਕੇ ਰੱਖਦੇ ਹਾਂ, ਸਾਂਭ ਸਾਂਭ ਕੇ ਰੱਖਦੇ ਹਾਂ, ਏਦਾਂ ਰੱਖਣਾ ਚਾਹੀਦਾ ਬਜ਼ੁਰਗਾਂ ਨੂੰ। ਜਿੱਦਾਂ ਮੇਰਾ ਮਾਂ ਪਿਓ ਇਸ ਦੁਨੀਆਂ ਤੋਂ ਚਲਾ ਗਿਆ, ਮੈਂ ਨੰਗਾ ਹੋ ਗਿਆ, ਅਨਾਥ ਹੋ ਗਿਆ, ਉਦਣ ਮੈਨੂੰ ਪਤਾ ਲੱਗਿਆ ਕਿ ਮੇਰੇ ਮੈਂ ਚਾਹੇ ਰਹਿੰਦਾ ਚੰਡੀਗੜ੍ਹ ਸੀਗਾ, ਚਾਹੇ ਕਰਦਾ ਪੁਲਿਸ ਵਿੱਚ ਜੋਬ ਸੀ, ਪਰ ਮੇਰੇ ਦਲੇਰੀ ਸੀ ਕਿ ਮੇਰਾ ਪਿਓ ਜ਼ਿੰਦਾ ਹੈ। ਮੈਨੂੰ ਦਲੇਰੀ ਸੀ, ਮੇਰਾ ਫਾਦਰ ਹੈਗਾ। ਜਿੱਦਣ ਉਹ ਚਲਾ ਗਿਆ, ਉਦਣ ਮੈਨੂੰ ਅਹਿਸਾਸ ਹੋਇਆ ਕਿ ਮੇਰਾ ਕੋਈ ਨਹੀਂ ਹੈ ਦੁਨੀਆ। ਇਹ ਲੋਕ ਜੋ ਆਪਣੇ ਮਾਂ ਪਿਓ ਦੀ ਕਦਰ ਨਹੀਂ ਕਰਦੇ, ਇਹ ਪਛਤਾਉਂਦੇ ਹੈ ਫਿਰ ਬਾਅਦ ਵਿੱਚ। ਆਪਣੇ ਮਾਂ ਪਿਓ ਦੀ ਕਦਰ ਕਰੋ, ਇਹਨਾਂ ਨੂੰ ਸਾਂਭ ਸਾਂਭ ਕੇ ਰੱਖੋ। ਇਹ ਸਿਰਫ ਮਾਂ ਹੈ। ਮੈਂ ਕਈ ਵਾਰ ਆਪਣੀ ਬੱਚਿਆਂ ਨੂੰ ਸਮਝਾਉਂਦਾ ਕਿ ਜੇ ਇਸ ਉਮਰ ਦੇ ਵਿੱਚ ਹੋਰ ਵੀ ਜਦੋਂ ਮੈਂ ਹੋਰ ਬਜ਼ੁਰਗ ਹੋ ਜਾਵਾਂਗਾ, ਉਦੋਂ ਜੇ ਬਿਸਤਰੇ ਦੇ ਉੱਤੇ ਮੇਰੇ ਤੋਂ ਕੋਈ ਗਲਤ ਕੰਮ ਹੋ ਜਾਏਗਾ, ਟੱਟੀ ਪਿਸ਼ਾਬ ਮੇਰੇ ਤੋਂ ਹੋ ਜਾਂਦਾ ਹੈ, ਥੁੱਕ ਹੋ ਜਾਂਦਾ, ਉਲਟੀ ਹੋ ਜਾਂਦੀ ਹੈ, ਤੁਸੀਂ ਨਹੀਂ ਹੱਥ ਲਾਉਂਦੇ ਹੋਏ ਕਤਰਾਓਗੇ। ਜੇ ਮੇਰੀ ਮਾਂ ਜ਼ਿੰਦਾ ਹੁੰਦੀ, ਉਹਨਾਂ ਨੇ ਕਤਰਾਉਣਾ ਸੀ, ਉਹਨਾਂ ਗੁਰੇਜ਼ ਨਹੀਂ ਕਰਨੀ ਸੀ, ਉਹਨੇ ਮੇਰੇ ਹੱਥਾਂ ਆਪਣੇ ਹੱਥਾਂ ਨਾਲ ਮੇਰੀ ਉਸ ਉਲਟੀ ਨੂੰ, ਗੰਦ ਨੂੰ ਚੁੱਕ ਲੈਣਾ ਸੀ। ਅਸੀਂ ਬੜੇ ਬੇਕਦਰੇ ਹੈ, ਬੇਸ਼ਰਮ ਲੋਕ ਹੈ, ਆਪਣੇ ਮਾਂ ਪਿਓ ਦੀ ਕਦਰ ਨਹੀਂ ਕਰਦੇ। ਅਗਰ ਕਿਸੇ ਦੇ ਹਲੇ ਵੀ ਗਲਤੀਆਂ ਹੋਈਆਂ, ਜਾ ਕੇ ਮਾਫ਼ੀ ਮੰਗ ਲਓ, ਆਪਣੇ ਮਾਂ ਪਿਓ ਦੇ ਪੈਰਾਂ 'ਚ ਹੱਥ ਲਾਓ, ਸਿਰ ਰੱਖ ਦਿਓ ਔਰ ਕਹਿ ਦਿਓ ਵੀ ਮੇਰਾ ਕਿਹਾ ਸੁਣਿਆ ਮਾਫ਼ ਕਰੀ ਮਾਂ, ਮੇਰਾ ਕਿਹਾ ਸੁਣਿਆ ਮਾਫ਼ ਕਰੀ ਮੇਰੇ ਅੱਬੂ। ਤੁਸੀਂ ਦੇਖੋਗੇ ਅਗਲੇ ਦਿਨ ਤੁਹਾਡਾ ਸਰੀਰ ਹੌਲਾ ਹੋ ਜਾਏਗਾ, ਹਲਕਾ ਹੋ ਜਾਏ। ਇਹ ਮੇਰੀ ਦਰਖਵਾਸਤ ਹੈ, ਮੰਨਣੀ ਮੰਨੋ, ਨਹੀਂ ਮੰਨਣੀ। ਬਹੁਤ ਪਿਆਰੀਆਂ ਗੱਲਾਂ ਜੀ, ਬਹੁਤ ਪਿਆਰੀਆਂ ਸਾਨੂੰ ਅੱਜ ਸਿੱਖਣ ਨੂੰ ਮਿਲਦੀਆਂ ਨੇ ਜੀ ਬੀ ਐਨ ਸ਼ਰਮਾ ਜੀ ਕੋਲ। ਬੀ ਐਨ ਸ਼ਰਮਾ ਜੀ, ਵਾਕਈ ਮਾਂ ਬਾਪ ਬਹੁਤ ਬੜੀ ਅੱਲਾ ਦੀ ਨਿਮਤ ਨੇ, ਬਹੁਤ ਬੜੀ ਅੱਲਾ ਦੀ ਨਿਮਤ ਨੇ। ਤੁਸੀਂ ਬੜੀ ਸੋਹਣੀ ਗੱਲ ਸੁਣਾਈ, ਅੱਲਾ ਤਾਲਾ ਤੁਹਾਨੂੰ ਵੀ ਸਲਾਮਤੀ ਦੇ, ਸਿਹਤ ਤੰਦਰੁਸਤੀ ਦੇ, ਤੁਹਾਡੇ ਬੱਚੇ ਵੀ ਸਲਾਮਤ ਰਹਿਣ ਜੀ, ਬਹੁਤ ਸ਼ੁਕਰੀਆ। ਅਤੇ ਪ੍ਰੋਗਰਾਮ ਦੇ ਆਖਿਰ ਦੇ ਵਿੱਚ ਜੀ, ਅਸੀਂ ਸਾਰੀ ਟੀਮ ਤੁਹਾਡਾ ਸ਼ੁਕਰੀਆ ਅਦਾ ਕਰਦੇ ਹਾਂ, ਤੁਸੀਂ ਸਾਡੇ ਲਈ ਟਾਈਮ ਕੱਢਿਆ ਸਪੈਸ਼ਲ ਆਪਣੇ ਕੀਮਤੀ ਵਕਤ ਦੇ ਵਿੱਚ। ਮੇਰਾ ਜਿਹੜਾ ਲੋਕਾਂ ਚ ਭਰਮ ਬਣਿਆ ਹੋਇਆ ਨਾ ਕਿ ਬਹੁਤ ਵੱਡਾ ਕਲਾਕਾਰ ਹੈ, ਉਹ ਟੁੱਟ ਜਾਂਦਾ ਜਦੋਂ ਮੈਂ ਰੂਬਰੂ ਹੁੰਦਾ, ਕਿਉਂਕਿ ਮੈਂ ਕਲਾਕਾਰ ਹੈ ਨਹੀਂ। ਮੈਂ ਬਹੁਤ ਵੱਡਾ ਕੀ ਇੱਕ ਮਾਮੂਲੀ ਵੀ ਨਹੀਂ ਹੈ। ਜਦੋਂ ਲੋਕੀ ਹੁਣ ਦੇਖਣਗੇ ਮੈਨੂੰ, ਤਾਂ ਉਹਨਾਂ ਨੂੰ ਸਮਝ ਆ ਜਾਏਗਾ ਇਹ ਤਾਂ ਯਾਰ ਸਾਡੇ ਵਰਗਾ। ਇਸ ਕਰਕੇ ਸਾਹਮਣੇ ਆਉਣ ਤੋਂ ਡਰਦਾ ਹੈ। ਮੇਰੇ ਕੋਲ ਕੋਈ ਡਾਇਲੋਗ ਨਹੀਂ ਹੈ, ਮੇਰੇ ਕੋਲ ਕੋਈ ਮਤਲਬ ਜਿੱਦਾਂ ਗੱਲਾਂ ਹੁੰਦੀਆਂ ਹੈ ਜਿਹੜੀਆਂ ਕਿ ਇੱਕ ਪੋਲੀਟੀਕਲ ਟਾਈਪ ਦੀ ਹੈ, ਇੱਕ ਲੋਕਾਂ ਨੂੰ ਪਰਮਾਣ ਵਾਲੀ। ਮੇਰੇ ਕੋਲ ਪਰਸਨਲ ਇੱਕ ਜੋ ਫੀਲ ਆਉਂਦਾ ਹੈ ਉਹੀ ਗੱਲ ਹੁੰਦੀ ਹੈ, ਤਾਂ ਮੈਂ ਇਹੀ ਸੋਚ ਕੇ ਗੁਰੇਜ਼ ਕਰਦਾ ਰਹਿੰਦਾ ਕਿ ਯਾਰ ਇਹ ਗੱਲਾਂ ਕਰਨ ਦਾ ਕੀ ਮਕਸਦ ਹੈ, ਇਹ ਗੱਲਾਂ ਕਰਨ ਦਾ ਕੀ ਮਤਲਬ ਹੈ। ਲੋਕੀ ਤਾਂ ਮਨੋਰੰਜਨ ਚਾਹਣਗੇ, ਮੇਰੇ ਤੋਂ ਚਾਹਣਗੇ ਕਿ ਹਸਾਏਗਾ, ਚੁਟਕਲੇ ਸੁਣਾਏਗਾ, ਹੈ ਜਾਂ ਕੋਈ। ਮੇਰੇ ਕੋਲ ਏਦਾਂ ਦਾ ਕੁਛ ਨਹੀਂ ਹੈ ਬੁਖਾਰੀ ਸਾਹਿਬ, ਪਰ ਜੇ ਏਦਾਂ ਦੀਆਂ ਹੀ ਗੱਲਾਂ ਫਿਰ ਕਦੀ ਵੀ ਸੁਣਨੀਆਂ ਹੋਈਆਂ ਤਾਂ ਮੈਂ ਹਾਜ਼ਰ। ਤੁਸੀਂ ਬਹੁਤ ਬੜੇ ਆਰਟਿਸਟ ਹੋ, ਸਾਡੀ ਸਾਰੀ ਟੀਮ ਦਾ, ਇੱਕ ਇੱਕ ਜਿਹੜੇ ਤੁਹਾਡੇ ਕੈਮਰਾਮੈਨ ਹੈ, ਰਿਕਾਰਡਿਸਟ ਹੈ, ਜੋ ਐਡੀਟਰ ਹੈ, ਹੋਰ ਵੀ
जो भी थोड़े नाल जुड़े हुए लोग हैं, और ये तो अलावा थोड़ा जेड़ा परिवार है, थोड़े बच्चे, थोड़ी मिसेज, थोड़े स्टूडेंट, सारे नु हाथ जोड़ के आदाब, नमस्कार, सत श्री अकाल। और मैं दुआ करता है, दिलों दुआ करता है कि हे मेरे मालिक, जे तू मैनू दिता है तो इन्हों सब नु भी दे, इन्हों सब ते भी रहमत, जे मेरे ते रहमत की बारिश की है इन्हों ते भी रहमत की बारिश कर, इन्हों दे भी दुख कलेश जड़ियां भी मुसीबत है वो दूर कर, और इन्हों भी खुशहाल कर। थोड़े मुल्क दे विच भी करोना बड़ा फैलिया हुआ है, ये भी लोग इन्हों तो इतो निजात पाण, इदी मैं दुआ करता है। और मेरे बहुत बहुत मेरी थोड़े सारियां दे चरणां विच पैरां विच सिर चुका के मेरा आदाब है, सिर चुका के आदाब। शर्मा जी बहुत शुक्रिया ਤੁਹਾਡਾ, ਤੁਸੀਂ ਤਸ਼ਰੀਫ ਲੈ ਕੇ ਆਏ ਤੇ ਤੁਸੀਂ ਇੰਨੀਆਂ ਦੁਆਵਾਂ ਦਿੱਤੀਆਂ ਸਾਨੂੰ। ਪੀਰ ਸ਼ਰਮਾ ਜੀ, ਤੁਸੀਂ ਇੱਕ ਸੂਫੀ ਜੇ, ਰੱਬ ਤੁਹਾਨੂੰ ਲੰਮੀ ਜ਼ਿੰਦਗੀ ਦੇ, ਤੁਸੀਂ ਖੁਦ ਤੋਂ ਸ਼ੁਰੂ ਕਰਦੇ ਜੇ, ਖੁਦ ਨੂੰ ਮਿਟਾਇਆ ਹੈ, ਇਹ ਬਹੁਤ ਬੜੀ ਗੱਲ ਹੈ। ਤੁਹਾਡੀ ਲਾਈਫ ਅਸੀਂ ਸਕਰੀਨ 'ਤੇ ਵੇਖਦੇ ਹਾਂ ਅਤੇ ਅੱਜ ਤੁਹਾਡੀ ਜ਼ਿੰਦਗੀ ਬਾਰੇ ਜਾਣ ਕੇ, ਤੁਹਾਡੇ ਵਿਚਾਰ ਦੇਖ ਕੇ, ਅਤੇ ਤੁਹਾਡਾ ਕੱਦ ਬਹੁਤ ਬੜਾ ਵੱਧ ਗਿਆ ਹੈ। ਸਿਰਫ ਕੁਛ ਸ਼ਬਦ ਨਹੀਂ ਹੈਗੇ, ਅਦਾਕਾਰ ਜੇ ਉਹ ਬਹੁਤ ਛੋਟੇ ਸ਼ਬਦ ਨੇ, ਤੁਸੀਂ ਬਹੁਤ ਮਹਾਨ ਇਨਸਾਨ ਹੋ। ਤੁਹਾਡੇ ਮੂੰਹ 'ਤੇ ਕੀ ਤਾਰੀਫ ਕਰਨੀ ਹੈ, ਸਕਰੀਨ 'ਤੇ ਕੀ ਤਾਰੀਫ ਕਰਨੀ। ਰੱਬ ਤੁਹਾਨੂੰ ਲੰਮੀ ਜ਼ਿੰਦਗੀ, ਤੰਦਰੁਸਤੀ ਦੇ। ਬਹੁਤ ਸ਼ੁਕਰੀਆ ਜੀ। ਅੱਜ ਸਾਡੇ ਨਾਲ ਮੌਜੂਦ ਸਨ ਜੀ ਬੀ ਐਨ ਸ਼ਰਮਾ ਜੀ, ਉਹਨਾਂ ਦਾ ਬਹੁਤ ਧੰਨਵਾਦ ਅਸੀਂ ਕਰਦੇ ਹਾਂ। ਡਾਕਟਰ ਜ਼ੁਲਫ਼ਰ ਬੁਖਾਰੀ ਨੂੰ ਇਜਾਜ਼ਤ ਦਿਓ, ਚਾਬਾ।